ये दुनिया रंग बिरंगी है वाहदाता कैसी रंगी है, ये दुनिया रंग बिरंगी है वाहदाता कैसी रंगी है, किते भैड़ी ते किते चंगी है, तकड़े दे तलवे चसदी है ते माड़े दी नपदी संगी है, दुनिया रंग बिरंगी है वाहदाता कैसी रंगी है। रंग बिरंगी दुनिया की रंग बिरंगी गल्लां लैके मैं हाजिर हाँ जगतार सिंह जग्गी। सब तो पहले जस पंजाबी देखने वाले ते पंजाबी माँ बोली प्यार करने वाले प्यारे प्यारे पंजाबियों नूं मेरे वल्लों हमेशा की तरह प्यार भरी सत श्री अकाल नमस्कार अदाब सलाम हैलो है ते नाल नाल बहुत बहुत निघा स्वागत अज्ज दे इस लाइव शो दे विच। गर्मी अजे काफ़ी चल रही है जी, ध्यान रखने की लोड़ हैगी आ, वैक्सीन वध तों वध लवा लो। गल विच डराउण वाले इह वी डराउंदे ने कि दुबारा फिर तीजी लहर जिहड़ी आ उह डेल्टा वेरियंट की हैगी उह आ सकती है, पर फिर भी जे वैक्सीन लगी हुई आ वैक्सीन तो फिर उहदा खतरा काफ़ी घट जाता। दूजी गल करिए जी, अखीर नवजोत सिंह सिद्धू फिर प्रधान बनाते तो नहीं कह सकते बन ही गए। आपां उदन प्रोग्राम करता सी सारे ने भी लड्डू बनते सी, पर उदन फिर रह गए सीगे, पर संभावना यही सी भी किसी ना किसी तरीके बनूंगा ही। मुकदी तां गल ये है भी भाई हुण कैप्टन साहब राजी हूँ ना हूँ हूँ तो मोड़ लग गई है, हूँ तो आउंदे ही उन्होंने कहा भी हजे तो मैं पैर धरिया आने वाला समा देखो हुंदा की है। तो नाल दी नाल कैप्टन साहब थोड़ा उदास जिहा नज़र आउंदे ने, पर उन्होंने मेरे ख्याल उदास होने की लोड़ नहीं हैगी, उन्होंने इस तो भी वड्डे अहुदे मिल जाणगे। एक चंगी गल जिहड़ी मैनूं ये लगी है, चाहे वह धक्केरा होई है चाहे आपे होई है चाहे गुस्से राजी करके होई है, हाईकमान की मैं गल करदा, चंगी गल ये लगी है भी काफ़ी यूथ जिहड़े ने चार जिहड़े कार्यकारी प्रधान ने उन्हां दे विच्चों तकरीबन दो तो यूथ ही ने, दो जिहड़े वो अधे क यूथ ने मतलब थोड़े जिहे एज ने, कोई गल नहीं, पर यह भी यूथ अगे आने चाहिए आ। यूथ दे नाल असीं जे गल करिए असीं कंपेयर करीदा कई बार पुलिस नूं कंपेयर करीदा, पुलिस का पुरानी पुलिस ते अज दी पुलिस नाल कंपेयर करिए तो जमीन आसमान का फर्क हैगा। जदों दे मुंडे पढ़े लिखे आए ने पुलिस दे विच ते पुलिस दा भी बहुत सुधार होया, वह भी फिर दुखी तिकी कि 50-100 दे नहीं मूँह लगते हैगे, एवें कहते भी को भी जे लैण तो चंगा ही लेंदे ने माड़ा मोटा नहीं फिर लेंदे हैगे। सो लीडरां दी भी जे गल करिए तो यह हुण थोड़ा जिहा बदलाव की लोड़ हैगी आ। सियाणे भी कहिंदे आ भी भाई पत्ते जिहड़े आ रुख है वह भी पुराने पत्ते झाड़ दिंदे आ ते उहनां दे विच भी नवें पत्ते आउंदे आ। सो राजनीति विच भी भाई नवें पत्ते आउण दिओ माड़े मोटे गाहां, कोई जरूरी नहीं कि पर जिहड़े पुराने पत्ते वो नाल फैविकोल ला के जुड़ गए दरख्त दे। सो आने वाले समय दे विच देखो राजनीति पंजाब दी काफ़ी उथल पुथल हुई है, उधरों तो जिहड़े कहण वाले उन्हां नूं जिहड़े हुण दूजियां विरोधी पार्टियां वाले ने उह तां कहिंदे जी गद्दार है फलाना आ तैमकड़ा, भाई हुण जो मर्जी कही जाओ वह हुण कांग्रेस का सरदार है जो मर्जी कही जाओ। और लगता भी इवें ही है, मैं सुन रहा सी मैनूं भी उधर जिधर मैं कीता सी इह प्रोग्राम इन्हों का अपना सिद्धू का भी प्रधानगी का आपां थापती सी, मैनूं लगता उन्होंने राहुल गांधी ने सोनिया गांधी ने यही सोचा भी यार हुण जग्गी ने प्रोग्राम करता प्रो भी सिद्धू प्रधान बन गया हुण चलो बना ही दिंदे आ, शायद तां ही बनिया होवे, सिद्धू नूं मेरा धन्नवाद करना चाहिए, चलो ये मजाक दीआं गल्लां, अदरवाइज़ वह प्रधान बन गया। उदन मैनूं उदन भी अज्ज मुद्दा दे विच भी काल आई सी अपने रंधावा साहब शमशेर रंधावा जिहड़े ओह उन्हां दी जिहड़ी मैनूं गल सही लगी भी हुण इहनूं बणाउणगे मुख्यमंत्री दा चेहरा, कैप्टन साहब नूं लियाणगे तां कितें सेंटर दे विच, ते उदू बाद कोई वड्डी गल नहीं जिवें उन्होंने कहा कि 2024 दे विच उन्हां को कोई फेस है नहीं, खास तौर पर यूथ फेस है नहीं गा प्राइम मिनिस्टर दे चेहरे वास्ते, तो कोई वड्डी गल नहीं हैगी भी उधर नूं पासा पलट जिवें उधरों इमरान खान प्रधानमंत्री इधर नवजोत सिद्धू बन गया तो वाह वाह गल बन सकती है। मेरे हिसाब नाल जिहड़ा आपस दे विच लीडर ने पाड़ा पाया होया पाकिस्तान का तो भारत का तो वह थोड़ा बहुत कर सकता है। बाकी पंजाब दीआं खबरां जिहड़ियां उही ने तकरीबन लुट्टां खोहां बेअंत कौर वाला केस जिहड़ा काफ़ी सरगर्म है, कनेडा दे विच राष्ट्रपति ट्रूडो तक गल पहुँची है, देखो आने वाला समा की कहिंदा, सारे आपो अपनी जगह अपने आप नूं सही दस रहे। अज दे प्रोग्राम की गल करिए तो असीं सोमवार का दिन रखवा रखिया जी संगीत वास्ते, वैसे तो साडे कण कण विच संगीत है साडी हर जगह संगीत है, पर फिर भी एक असीं सोमवार का दिन एक तो संगीत वास्ते रखवा रखते हैं तो दूजा तुहाडे सारिआं वास्ते राखवां रखदे आ कि क्योंकि बहुत सारे साडे दर्शक जिहड़े उहनां दे विच कला एक तां कहिंदे हुंदे छुपी हुई है, एक कला कुट कुट के भरी हुई है, ऊं नहीं भी घरदिआं ने जां मास्टर ने कुट कुट के तुहाडे च कला भरी है, वो एक कहावत बनी हुई है भी कुट कुट के वो एक कला भरी हुई है। एक बंदा सी
ਉਹ ਘਰਵਾਲੀ ਨੂੰ ਕੁੱਟ ਰਿਹਾ ਸੀਗਾ, ਘਰ ਨੂੰ ਕੁੱਟ ਬੰਦੇ ਆਏ ਆਂਢੀ ਗੁਆਂਢ ਰੌਲ ਸੁਣਿਆ ਆਂਢੀ ਬਣਿਆ, ਕਹਿੰਦੇ ਕਿਉਂ ਕੁੱਟ ਰਿਹਾ, ਕਹਿੰਦਾ ਵੀ ਡਾਕਟਰ ਨੇ ਕਿਹਾ ਦਵਾਈ ਇਹਨੂੰ ਕੁੱਟ ਕੇ ਦੇਣੀ ਹੈ, ਉਹ ਕਹਿੰਦਾ ਦਵਾਈ ਕੁੱਟ ਕੇ ਦੇਣੀ ਹੈ, ਘਰ ਵਾਲੀ ਨਹੀਂ ਕੁੱਟਣੀ ਹੈਗੀ, ਜਿਹੜੀ ਦਵਾਈ ਉਹਨੇ ਦਿੱਤੀ ਹੈ ਉਹਨੂੰ ਕੁੱਟ ਪਹਿਲਾਂ ਕੁੰਡੀ ਦੇ ਵਿੱਚ ਫੇਰ ਦੇ। ਇਹ ਆਈ ਉਹ ਇੱਕ ਹੋਰ ਮੈਂ ਦਿਖਾਈ ਸੀ ਵੀਡੀਓ 'ਤੇ, ਬੰਦਾ ਉਹ ਦਿਖਾ ਰਿਹਾ ਸੀਗਾ, ਹਿਲਾ ਰਿਹਾ ਸੀ ਕਿ ਜ਼ੋਰ ਜ਼ੋਰ ਨਾਲ ਘਰ ਵਾਲੀ ਨੂੰ ਹਿਲਾ ਰਿਹਾ ਸੀ, ਹਿਲਾ ਰਿਹਾ ਸੀ, ਸ਼ੀਸ਼ੀ ਦਵਾਈ ਵਾਲੀ ਕੋਲ ਰੱਖੀ ਅਤੇ ਕਿਸੇ ਨੇ ਪੁੱਛਿਆ ਵੀ ਕਿਉਂ ਹਿਲਾਈ ਜਾਂਦਾ, ਕਹਿੰਦਾ ਡਾਕਟਰ ਨੇ ਕਿਹਾ ਦਵਾਈ ਜਿਹੜੀ ਹੈ ਹਿਲਾ ਕੇ ਦੇਣੀ ਹੈ। ਸਮਝਾਇਆ ਭਾਈ ਇਹ ਦਵਾਈ ਦਵਾਈ ਹਿਲਾ ਕੇ ਦੇਣੀ ਹੈ, ਘਰ ਵਾਲੀ ਨੂੰ ਨਹੀਂ ਹਿਲਾਉਣਾ ਹੈਗਾ, ਪਤਾ ਨਹੀਂ ਜਾਣ ਕੇ ਹਿਲਾਉਂਦਾ ਜਿਵੇਂ ਵੀ ਕੁੱਟ ਕੁੱਟ ਕੇ ਜਿਹੜੀ ਅਸੀਂ ਕਲਾ ਦੀ ਗੱਲ ਕਰਦੇ ਹਾਂ। ਕਹਿਣ ਤੋਂ ਭਾਵ ਇਹ ਵੀ ਸਾਡੇ ਦਰਸ਼ਕਾਂ ਦੇ ਵਿੱਚ ਵੀ ਕਲਾ ਉਹ ਹੈਗੀ ਆ, ਜਿਹੜੇ ਕਿ ਬਹੁਤ ਵੱਡੇ ਅਸੀਂ ਸੈਲੀਬ੍ਰਿਟੀ ਕਹਿ ਸਕਦੇ ਹਾਂ, ਬਹੁਤ ਵੱਡੇ ਗਾਇਕ ਕਹਿ ਸਕਦੇ ਹਾਂ, ਬਹੁਤ ਵੱਡੇ ਕਲਮਕਾਰ ਕਹਿ ਸਕਦੇ ਹਾਂ, ਲੇਖਕ ਕਹਿ ਸਕਦੇ ਹਾਂ, ਜਿਹੜੇ ਕਿ ਆਮ ਦਰਸ਼ਕਾਂ ਵਿੱਚ ਸਾਡੇ ਦਰਸ਼ਕਾਂ ਵਿੱਚ ਵੀ ਆਮ ਹੈਗੇ ਆ। ਸੋ ਅੱਜ ਦਾ ਦਿਨ ਇਸ ਕਰਕੇ ਫਿਰ ਰਾਖਵਾਂ ਰੱਖਿਆ ਹੁੰਦਾ ਵੀ ਨਾਲ ਨਾਲ ਸਾਡੇ ਦਰਸ਼ਕਾਂ ਨੂੰ ਪੂਰਾ ਮੌਕਾ ਮਿਲ ਜਾਂਦਾ ਆਪਣੇ ਦਿਲ ਦੀ ਗੱਲ ਕਹਿਣ ਦਾ, ਕੁਛ ਸੁਣਨ ਸੁਣਾਉਣ ਦਾ, ਜਿਹੜੀ ਕਲਾ ਛੁਪੀ ਅੰਦਰ ਲਿਖਣ ਲਿਖਾਉਣ ਦੀ ਉਹ ਵੀ ਬਾਹਰ ਆ ਜਾਂਦੀ ਹੈ। ਸੋ ਇਸ ਕਰਕੇ ਅੱਜ ਦਾ ਰੱਖਿਆ। ਨਾਲ ਸੰਗੀਤ ਦੀ ਗੱਲ ਕਰੀਏ ਤਾਂ ਅੱਜ ਕਾਫੀ ਅਰਸੇ ਬਾਅਦ ਮੈਂ ਇੱਕ ਯਾਦ ਕਰਨਾ ਚਾਹੁੰਦਾ ਇੱਕ ਐਸੀ ਗਾਇਕਾ ਨੂੰ ਪੰਜਾਬ ਦੀ। ਬਹੁਤ ਸਾਰੇ ਦਰਸ਼ਕ ਜਾਣਦੇ ਹੋਣਗੇ 1990 ਦੀ ਗੱਲ ਕਰੀਏ ਤਾਂ 1990 ਤੋਂ ਕਾਫੀ ਉਹਨਾਂ ਦੀ ਚੜ੍ਹਾਈ ਰਹੀ ਹੈ, ਅਤੇ 1992 ਦੇ ਵਿੱਚ ਸਾਡੀ ਕੈਸਟ ਆਈ ਪਹਿਲੀ ਕੁਲਫੀ ਗਰਮਾ ਗਰਮ, ਅਤੇ ਉਦੋਂ ਬਾਅਦ ਅਸੀਂ ਲਗਭਗ ਇਕੱਠੇ ਹੀ ਰਹੇ ਹਾਂ, ਪ੍ਰੋਗਰਾਮ ਬਹੁਤ ਇਕੱਠੇ ਕੀਤੇ ਆ, ਪਰਿਵਾਰਕ ਤੌਰ 'ਤੇ ਬਹੁਤ ਸਾਂਝਾ ਸੀ ਸਾਡੀਆਂ, ਪਰਸਨਲ ਤੌਰ 'ਤੇ ਉਹਨਾਂ ਨਾਲ ਬਹੁਤ ਵਿਚਰਨ ਦਾ ਮੌਕਾ ਮਿਲਿਆ, ਪਰ ਕਰਨੀ ਰੱਬ ਦੀ ਕਿ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ ਅਤੇ ਉਹਨਾਂ ਦੀ ਡੈੱਥ ਹੋ ਗਈ ਸੀ ਲੁਧਿਆਣੇ ਦੇ ਵਿੱਚ, ਅਤੇ ਜਦੋਂ ਲੁਧਿਆਣੇ ਡੈ ਉੱਥੇ ਹੋਸਪਿਟਲ ਸੀਗੇ ਅਤੇ ਉਦੋਂ ਵੀ ਅਸੀਂ ਤਕਰੀਬਨ ਲੁਧਿਆਣੇ, ਅਸੀਂ ਵੀ ਉਦੋਂ ਹੋਸਪਿਟਲ ਦੇ ਵਿੱਚ ਸੀਗੇ ਕਿਸੇ ਕਾਰਨ ਕਰਕੇ, ਅਤੇ ਅਸੀਂ ਇਕੱਠੇ ਉੱਥੇ ਸੀਗੇ। ਬਾਲੇ ਦਰਸ਼ਕ ਸਮਝ ਗਏ ਹੋਣਗੇ ਬੜੀਆਂ ਕੈਸਟਾਂ ਉਹਨਾਂ ਹਿੱਟ ਹੋਈਆਂ, ਸੋਲੋ, ਚੁੰਨੀ ਨਾਲ ਪਸਾਸੇ ਉੱਡ ਕੇ ਸੋਹਣੇ ਆ ਜਾਵੇ, ਰੰਗਪੁਰ ਰੰਗ ਲਾਉਣ ਵਾਲੀ ਇਹ ਵਸਦੇ ਦੁਆਰੇ ਦੇ ਰਹਿਣ ਨਹੀਂ, ਜਸਵੰਤ ਸੰਦੀਲੇ ਨਾਲ ਉਹਨੇ ਸੁਪਰ ਡੁਪਰ ਹਿੱਟ ਜੋੜੀ ਰਹੀ ਆ। ਮੈਂ ਅੱਜ ਗੱਲ ਕਰਨੀ ਚਾਹਾਂਗਾ, ਜ਼ਿਕਰ ਕਰਨਾ ਚਾਹਾਂਗਾ, ਨਾਲ ਥੋੜ੍ਹੇ ਬਹੁਤ ਗੀਤ ਸਾਂਝੇ ਕਰਨੇ ਚਾਹਾਂਗਾ ਪਰਮਿੰਦਰ ਸੰਧੂ ਦੇ। ਪਰਮਿੰਦਰ ਸੰਧੂ ਇੱਕ ਐਸੀ ਗਾਇਕਾ ਜਿਹੜੀ ਕਿ ਮੈਨੂੰ ਇੱਥੇ ਆ ਕੇ ਨਾ ਰੱਬ ਦਾ ਮੀਟਰ ਨਹੀਂ ਸਮਝ ਆਉਂਦਾ ਵੀ ਰੱਬ ਦਾ ਉੱਪਰ ਲਿਜਾਣ ਦਾ ਜਾਂ ਬੰਦੇ ਨੂੰ ਦੁਖੀ ਕਰਨ ਦਾ ਜਾਂ ਤੰਗ ਕਰਨ ਦਾ ਮੀਟਰ ਕਿਹੜਾ। ਪਰਮਿੰਦਰ ਸੰਧੂ ਜਿੰਨੀ ਵਧੀਆ ਗਾਇਕਾ ਸੀ, ਜਿੰਨੀ ਵਧੀਆ ਪਰਫੋਰਮਰ ਸੀ, ਉਸ ਤੋਂ ਕਿਤੇ ਵਧੀਆ ਇਨਸਾਨ ਸੀ, ਬਹੁਤ ਜ਼ਿਆਦਾ ਧਾਰਮਿਕ ਖਿਆਲਾਂ ਵਾਲੀ, ਬਹੁਤ ਜ਼ਿਆਦਾ ਸੋਸ਼ਲ ਕੰਮ ਕਰਨ ਵਾਲੀ, ਆਪਣੀ ਕਮਾਈ ਦਾ ਕਾਫੀ ਹਿੱਸਾ ਉਹ ਗਰੀਬਾਂ 'ਤੇ ਲਾਉਂਦੀ ਸੀ। MA ਕਰਨ ਤੋਂ ਬਾਅਦ ਹੋਮਿਓਪੈਥੀ ਡਿਗਰੀ ਕੀਤੀ ਸੀ, ਪਰ ਉਹਨਾਂ ਨੇ ਹੋਮਿਓਪੈਥੀ ਦੀ ਕਦੇ ਦੁਕਾਨ ਨਹੀਂ ਖੋਲ੍ਹੀ ਕਦੇ, ਸਿਰਫ ਗਰੀਬਾਂ ਨੂੰ ਫਰੀ ਦਵਾਈ ਹੋਮਿਓਪੈਥੀ ਦਿੰਦੇ ਰਹੇ ਉਹ। ਇੰਨੇ ਵਧੀਆ ਅੰਤ ਉਹਨਾਂ ਦਾ ਇਹ ਹੋਇਆ ਕਿ ਉਹਨਾਂ ਦੀ ਕੈਂਸਰ ਦੇ 2011 ਦੇ ਵਿੱਚ ਡੈੱਥ ਹੋਈ ਹੈ, 5 ਫਰਵਰੀ 2011 ਨੂੰ। ਅਤੇ ਉਦੋਂ ਬਾਅਦ ਐਸੀ ਕਰਨੀ ਰੱਬ ਦੀ, ਦੋ ਬੱਚੇ ਬੜੇ ਸੋਹਣੇ ਨਿੱਕੇ ਨਿੱਕੇ ਪੈਦਾ ਹੋਣ ਤੋਂ ਬਾਅਦ ਹੀ ਛੋਟੇ ਛੋਟੇ ਲਗਭਗ ਸਾਡੇ ਹੱਥਾਂ 'ਚ ਖੇਲੇ ਆ, ਅਤੇ ਉਹ ਵੀ ਅਨੁਰਾਗ ਅਤੇ ਬੇਟੀ ਇੱਥੇ ਹੈਗੀ ਆ ਕਨੇਡਾ, ਅਤੇ ਉਹ ਵੀ ਵੱਡੇ ਹੋਏ ਹੋਏ ਨੇ, ਪਰ ਕਰਨੀ ਰੱਬ ਦੀ ਕਿ 2018 ਦੇ ਵਿੱਚ ਉਹਨਾਂ ਦੇ ਫਾਦਰ ਪਰਮਿੰਦਰ ਸੰਧੂ ਹਸਬੈਂਡ ਕੁਲਜੀਤ, ਉਹ ਵੀ ਸਾਡਾ ਬਹੁਤ ਪਿਆਰਾ ਮਿੱਤਰ ਸੀ, ਪਹਿਲਾਂ ਇਹਨਾਂ ਦੇ ਨਾਲ ਜਾਂਦਾ ਹੁੰਦਾ ਸੀ, ਪਰਮਿੰਦਰ ਉਹਨਾਂ ਦੇ ਨਾਲ ਹੀ ਸਾਜ ਵਜਾਉਂਦਾ ਸੀਗਾ, ਅਤੇ ਉਦੋਂ ਬਾਅਦ ਉਹਨਾਂ ਦੀ 2018 'ਚ ਡੈੱਥ ਹੋ ਗਈ। ਇਹ ਵੀ ਰੱਬ ਦੀ ਕਰਨੀ। ਇੱਕ ਹੋਰ ਇਹਨਾਂ ਦੇ ਪਰਿਵਾਰ ਦਾ ਮੈਂਬਰ ਜਿਹੜਾ ਬਹੁਤ ਹੀ ਜਾਣਦੇ ਹੋਣਗੇ ਸਾਡੇ ਦਰਸ਼ਕ, ਅਗਰ ਜਿਨ੍ਹਾਂ ਨੇ ਕੈਸਟਾਂ ਸੁਣੀਆਂ ਤਾਂ ਕੈਸਟਾਂ ਦੇ ਯੁੱਗ ਦੇ ਵਿੱਚ ਉਹਦਾ ਕਾਫੀ ਨਾਮ ਹੁੰਦਾ ਸੀ, ਬਿੱਟੂ ਸੰਧੂ ਉਹਦਾ ਨਾਮ ਸੀਗਾ, ਕਾਫੀ ਨਾਮ ਸੀਗਾ, ਪ੍ਰੋਡਿਊਸਰ ਵੀ ਸੀ, ਕੈਸਟਾਂ ਵਗੈਰਾ ਵੀ ਕੱਢਦੇ ਸੀ, ਅਤੇ ਬਿੱਟੂ ਸੰਧੂ ਦੀ ਵੀ ਡੈੱਥ ਹੋ ਗਈ, ਕਾਫੀ ਦੇਰ ਹੋ ਗਈ। ਸੋ ਇਹ ਇੱਕ ਪਰਿਵਾਰ ਬਹੁਤ ਵੱਡੀ ਇੱਥੇ ਕੋਠੀ ਪਾਈ ਹੋਈ ਸੀ ਲੁਧਿਆਣੇ, ਸਭ ਖਿੰਡ ਪੁੰਡ ਗਿਆ, ਕੁਲਜੀਤ ਦੀ ਵੀ ਜਿਹੜੀ ਉਹ ਡੈੱਥ ਹੋ ਗਈ ਆ। ਸੋ ਅੱਜ ਅਸੀਂ ਇਹਨਾਂ ਦੀ ਗੱਲ ਕਰਨੀ ਹੈ। ਪਰਮਿੰਦਰ ਸੰਧੂ ਦੀ ਹਿਸਾਰ ਜ਼ਿਲ੍ਹਾ ਬੀਕਲ ਪਿੰਡ ਆ ਜਿੱਥੇ ਇਹਨਾਂ ਦਾ ਜਨਮ ਹੋਇਆ ਸੀਗਾ, ਪਰ ਲੁਧਿਆਣੇ ਆ ਗਏ ਸੁਰਜੀਤ ਸਿੰਘ ਪਿਤਾ ਨਾਲ, ਅਤੇ ਘਰ ਦੇ ਚਾਹੁੰਦੇ ਨਹੀਂ ਸੀ ਵੀ ਇਹ ਕੁੜੀ ਸਿੰਗਰ ਬਣੇ ਕਿਸੇ ਵੀ ਤਰੀਕੇ, ਇਹਨਾਂ ਦਾ ਦਾਦਾ ਖਾਸ ਤੌਰ 'ਤੇ ਪਰਮਿੰਦਰ ਸੰਧੂ ਦਾ ਨਹੀਂ ਚਾਹੁੰਦਾ ਸੀ ਵੀ ਜੱਟਾਂ ਦੀ ਕੁੜੀ ਹੁਣ ਗਾਣੇ ਗਾਊਗੀ, ਸਟੇਜਾਂ 'ਤੇ ਜਾਊਗੀ, ਪਰ ਉਹਦੇ ਡੈਡੀ ਨੇ ਸਪੋਰਟ ਕੀਤੀ ਕਿਉਂਕਿ 7 ਸਾਲ ਦੀ ਉਮਰ ਤੋਂ ਗਾਉਣ ਲੱਗ ਪਈ ਸੀ, 7 ਸਾਲ ਦੀ ਉਮਰ ਸੀਗੀ ਇਹਨਾਂ ਦੀ ਉਦੋਂ, ਅਤੇ ਸਕੂਲਾਂ ਦੇ ਵਿੱਚ ਗਾਉਣ ਤੋਂ ਬਾਅਦ ਫਿਰ ਰੇਡੀਓ ਵਗੈਰਾ ਗਾਉਣ ਲੱਗੀ। ਕਮਾਲ ਦੀ ਗੱਲ ਇਹ ਹੈ, ਦਾਦੇ ਨੂੰ ਫਿਰ ਦੱਸਿਆ ਨਹੀਂ ਇਹਨਾਂ ਨੇ ਵੀ ਇਹ ਗਾਉਣ ਲੱਗ ਪਈ ਹੈ, ਅਤੇ ਰੇਡੀਓ 'ਤੇ ਇੱਕ ਦਿਨ ਕੋਈ ਗਾਣਾ ਆਵੇ ਅਤੇ ਦਾਦੇ ਰੇਡੀਓ ਹੁੰਦੇ ਸੀ, ਉਦੋਂ ਦਾਦੇ ਨੇ ਰੇਡੀਓ ਲਾਇਆ, ਕਹਿੰਦੇ ਵੀ ਇਹ ਕੁੜੀ ਦੀ ਆਵਾਜ਼ ਬਹੁਤ ਸੋਹਣੀ ਹੈ, ਫਿਰ ਉਹਨੂੰ ਦੱਸਿਆ ਵੀ ਭਾਈ ਇਹ ਕੁੜੀ ਤੇਰੀ ਪੋਤੀ ਹੋਈ ਆ, ਅਤੇ ਫਿਰ ਉਹ ਖੁਸ਼ ਹੋਇਆ, ਬਹੁਤ ਵਧੀਆ ਲੱਗਿਆ। ਵੱਖਰੀ ਤਰ੍ਹਾਂ ਦੀ ਸ਼ੈਲੀ ਸੀ ਇਹਨਾਂ ਦੀ ਗਾਉਣ ਦੀ, ਬਹੁਤ ਜ਼ਿਆਦਾ ਇਕੱਠੇ ਵਿਚਰਨ ਦਾ ਮੌਕਾ ਮਿਲਿਆ ਪਰਿਵਾਰਕ ਤੌਰ 'ਤੇ, ਸਾਡੇ ਕੋਈ ਆਪਦਾ
ਫੰਕਸ਼ਨ ਹੁੰਦਾ ਸੀ ਤਾਂ ਉਦੋਂ ਆਉਂਦੇ ਸੀ ਇਹ ਸਾਰਾ ਪਰਿਵਾਰ ਅਤੇ ਅਸੀਂ ਵੀ ਉਹਨਾਂ ਦੇ ਜਾਂਦੇ ਸੀਗੇ। ਕਾਲਾਂ ਕਾਫੀ ਤੁਹਾਡੀਆਂ ਆ ਗਈਆਂ ਅਤੇ ਮੇਰੇ ਖਿਆਲ ਕਾਲਾਂ ਦਾ ਸਿਲਸਿਲਾ ਬ੍ਰੇਕ ਤੋਂ ਬਾਅਦ ਹੀ ਆਪਾਂ ਸ਼ੁਰੂ ਕਰਾਂਗੇ। ਹਥਿਆਰ ਫਿਲਮ ਦੇ ਵਿੱਚ ਇਹਨਾਂ ਨੇ ਹੀਰੋਇਨ ਦੇ ਤੌਰ 'ਤੇ ਵੀ ਰੋਲ ਕੀਤਾ, ਯੋਰਾਵਰ, ਸ਼ਕੀਨ ਜੱਟ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਉਸਤਾਦ ਬਾਕਰ ਹੁਸੈਨ ਕੋਲੋਂ ਇਹਨਾਂ ਨੇ ਬਕਾਇਦਾ ਸੰਗੀਤ ਦੀ ਜਿਹੜੀ ਤਲੀਮ ਹਾਸਿਲ ਕੀਤੀ ਹੈ। ਅਤੇ ਅਸੀਂ ਇੱਕ ਬ੍ਰੇਕ ਲੈਂਦੇ ਹਾਂ ਜੀ, ਬ੍ਰੇਕ ਤੋਂ ਬਾਅਦ ਫਿਰ ਆਉਂਦਿਆਂ ਹੀ ਕਾਲਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਤੁਸੀਂ ਕੁਛ ਵੀ ਕਹਿਣਾ ਸੁਣਨਾ ਚਾਹੁੰਦੇ ਹੋ, ਕੋਈ ਵੀ ਗੱਲ ਕਰ ਸਕਦੇ ਹਾਂ ਆਪਾਂ, ਚਾਹੇ ਨਵਜੋਤ ਸਿੱਧੂ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਪੰਜਾਬੀ ਦੀ ਗੱਲ ਕਰ ਲਈਏ, ਪੰਜਾਬੀਆਂ ਦੀ ਗੱਲ ਕਰ ਲਈਏ, ਅਤੇ ਜਾਂ ਫਿਰ ਗੀਤ ਸੰਗੀਤ ਦੀ ਗੱਲ ਕਰ ਲਈਏ, ਕੋਈ ਵੀ ਗੱਲ ਅੱਜ ਆਪਾਂ ਕਰ ਸਕਦੇ ਹੁੰਦੇ। ਫਿਲਹਾਲ ਬ੍ਰੇਕ ਲੈਂਦੇ, ਦੇਖਦੇ ਰਹੋ ਜਸ ਪੰਜਾਬ ਜੀ। ਹਾਜ਼ਰ ਆ, ਬ੍ਰੇਕ ਤੋਂ ਬਾਅਦ ਨਾਲ ਫਟਾਫਟ ਕਾਲਾਂ ਵਾਲੇ ਪਾਸੇ ਚੱਲਦੇ ਹਾਂ ਅਤੇ ਤੁਹਾਡੇ ਜੋ ਵਿਚਾਰ ਨੇ ਪੇਸ਼ ਕਰ ਸਕਦੇ ਹੋ, ਅਤੇ ਨਾਲ ਨਾਲ ਆਪਾਂ ਗੱਲਾਂ ਵੀ ਵਿੱਚ ਵਿੱਚ ਸਮਾਂ ਮਿਲਿਆ ਤਾਂ ਜ਼ਰੂਰ ਕਰਾਂਗੇ। ਆਸਾ ਸਿੰਘ ਮਸਤਾਨਾ ਨੇ ਇਹਨਾਂ ਨੂੰ ਬੜੀ ਹੌਸਲਾ ਦਿੱਤਾ ਸੀ, ਇਹਨਾਂ ਨੂੰ ਬੜੀ ਹੱਲਾਸ਼ੇਰੀ ਦਿੱਤੀ ਸੀ। ਇੱਕ ਸਟੇਜ 'ਤੇ ਪਰਮਿੰਦਰ ਸੰਧੂ ਨੂੰ ਉਹਨੇ ਸੁਣਿਆ ਸੀ ਅਤੇ ਉਸ ਤੋਂ ਬਾਅਦ ਕਾਫੀ ਹੌਸਲਾ ਵਧਾਇਆ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ। ਮਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਜਗਤਾਰ ਸਿੰਘ ਜੀ, ਕੀ ਹਾਲ ਚਾਲ ਹੈ ਜੀ? ਹੁਣ ਲਾਗੀ ਮੋਰ ਸਿੱਧੂ ਸਾਹਿਬ 'ਤੇ ਪੱਕੀ ਹੈ ਫਿਰ? ਪਰਸੋਂ ਰਾਤੀ ਆਪਾਂ ਬਣਾਤਾ ਸੀ ਪਹਿਲਾਂ, ਪਰ ਉਹਨੇ ਬਣ ਗਿਆ ਸੀ ਬਕਾਇਦਾ, ਇਹਨਾਂ ਨੇ ਚਿੱਠੀ ਪਾਈ ਆਪਦੇ ਉੱਤੇ ਤੇ ਮੁੜ ਕੇ ਡਿਲੀਟ ਕਰਤੀ। ਪਹਿਲਾਂ ਦੇਖੋ ਜੀ, ਇਹ ਵੀ ਨਾ ਜੀ, ਵਿੱਚ ਕੈਪਟਨ ਸਾਹਿਬ ਹਾਵੀ ਹੋ ਗਏ ਅਤੇ ਵਿੱਚ ਸਿੱਧੂ। ਅਸਲ 'ਚ ਪਤਾ ਮਨਜੀਤ ਸਿੰਘ ਜੀ ਕੀ ਆ, ਹੁਣ ਉਹਨਾਂ ਨੇ ਰਾਹੁਲ ਗਾਂਧੀ ਨੇ ਅਤੇ ਇਹਨਾਂ ਸੋਨੀਆ ਉਹਨਾਂ ਨੇ ਜਾਂ ਪ੍ਰਿੰਕਾ ਨੇ ਸਾਰੇ ਜਿੰਨੇ ਪੰਜਾਬ ਦੇ ਵਿਧਾਇਕ ਸਾਰੇ ਬੁਲਾਏ ਸੀ, ਸਾਰਿਆਂ ਨੂੰ ਸੁਣਿਆ। ਈਵਨ ਮੈਨੂੰ ਲੱਗਦਾ ਜਿਹੜੇ ਕੈਪਟਨ ਸਾਹਿਬ ਵਾਲੇ ਹੋਣੇ ਉਹਨਾਂ ਨੇ ਵੀ ਅੰਦਰ ਖਾਤੇ ਇਹੀ ਕਹਿ ਦਿੱਤਾ, ਨਹੀਂ ਜੀ ਹੈ ਤਾਂ ਕੰਮ ਔਖਾ ਹੀ ਆ ਕੈਪਟਨ ਸਾਹਿਬ ਦੇ ਨਾਲ, ਅਤੇ ਉਹ ਤਾਂ ਕਰਕੇ ਫਿਰ ਉਹਨਾਂ ਡਿਸੀਜਨ ਲੈ ਲਿਆ। ਨਹੀਂ ਤਾਂ ਹੁਣ ਆਮ ਆਦਮੀ ਪਾਰਟੀ ਤਾਂ ਆਉਣੀ ਸੀਗੀ ਇਸ ਟਾਈਮ। ਹਾਂ, ਜੇ ਇਹ ਸਿੱਧੂ ਉੱਧਰ ਚੱਲ ਜਾਂਦਾ, ਜੇ ਸਿੱਧੂ ਉੱਧਰ ਚੱਲ ਜਾਂਦਾ ਫਿਰ ਤਾਂ ਆਮ ਆਦਮੀ ਪਾਰਟੀ ਆਉਣੀ ਸੀਗੀ। ਪਾਸਾ ਪਲਟ ਗਿਆ, ਸਾਡਾ ਫਿਰ ਪਾਰਟੀ ਦਾ ਗਿਆ ਕੰਮ, ਸਿੰਪਲ ਲੈ ਲਓ ਹੁਣ। ਬਿਲਕੁਲ ਜੀ, ਚਲੋ ਚੰਗੀ ਗੱਲ ਆ, ਇਹ ਦੋ ਪੈਡ ਇਹ ਚੰਗੀ ਗੱਲ ਆ, ਇਹ ਜੋ ਕੀਤਾ ਸਹੀ ਕੀਤਾ। ਨਹੀਂ ਹੁਣ ਪੰਗਾ ਇਹ ਦੂਜਾ ਜਿਹੜਾ ਸਭ ਤੋਂ ਵੱਡਾ ਜਿਹੜਾ ਹੈਗਾ ਜੀ ਕਾਂਗਰਸ ਦਾ, ਸ਼ੁਰੂ ਤੋਂ ਚੱਲਦਾ ਆਇਆ। ਕਾਂਗਰਸ ਨੂੰ ਬੜਾ ਅਕਾਲੀਆਂ ਨੇ ਨਹੀਂ ਹਰਾਇਆ, ਬੜਾ ਲੋਕਾਂ ਨੂੰ, ਲੋਕਾਂ ਨੇ ਨਹੀਂ ਹਰਾਇਆ ਕਾਂਗਰਸ ਨੂੰ, ਜਿੰਨੀ ਵਾਰੀ ਵੀ ਹਰੀ ਹੈ ਕਾਂਗਰਸ ਨੂੰ ਕਾਂਗਰਸ ਨੇ ਹਰਾਇਆ। ਹੁਣ ਜਿੱਥੇ ਕੈਪਟਨ ਦੇ, ਜਿੱਥੇ ਸਿੱਧੂ ਸਾਹਿਬ ਦੇ ਬੰਦੇ ਹੋਣਗੇ ਤਾਂ ਕੈਪਟਨ ਸਾਹਿਬ ਨੇ ਉੱਥੋਂ ਬੰਦੇ ਹਰਾ ਦੇਣੇ ਆ, ਅਤੇ ਕਹਿਣਾ ਜੀ ਭਾਂਡਾ ਸਿੱਧੂ ਸਾਹਿਬ ਦੇ ਸਿਰ ਭਾਂਜਣਾ, ਦੇਖੋ ਜੀ ਜੱਜ ਆਉਣਾ ਸੀਗਾ ਅਤੇ ਸਿੱਧੂ ਸਾਹਿਬ ਨੇ ਹਰਾ ਤੇ ਆ ਗਏ। ਚਲੋ ਦੇਖੋ ਕੀ ਬਣਦਾ, ਚਲੋ ਹਜੇ ਆ ਜਾਣਾ ਟਾਈਮ, ਉਹ ਵੀ ਇੱਦਾਂ ਹੀ ਫਟਾਫਟ। ਅਤੇ ਬੜਾ ਸੋਹਣਾ, ਅੱਛਾ ਵਧੀਆ ਜੀ, ਬਹੁਤ ਸੋਹਣਾ। ਮੈਂ 84 ਵਿੱਚ ਐਕਚੁਅਲੀ ਆਇਆ ਸੀਗਾ। ਅੱਛਾ, ਤੇ ਮੈਂ ਮਿਆਮੀ ਤਾਂ ਨਹੀਂ ਆਇਆ ਸੀਗਾ ਉਸ ਟਾਈਮ, ਪਹਿਲੀਆਂ 'ਚ ਆਫਟਰ 38 ਈਅਰ ਮੈਂ ਟ੍ਰਿਪ ਲਾਇਆ। ਇੰਨਾ ਸੋਹਣਾ ਲੱਗਿਆ ਉਸ ਟਾਈਮ ਵੀ, ਸੋਹਣਾ ਸੀਗਾ। ਨਹੀਂ ਅਮਰੀਕਾ ਸਾਰਾ ਹੀ ਸੋਹਣਾ, ਮਾੜਾ ਹੋਰ ਰੱਖਿਓ ਅਮਰੀਕਾ, ਵੈਸੇ ਦੇਖਿਆ ਜਾਵੇ ਤਾਂ ਸਾਰਾ ਹੀ ਸੋਹਣਾ ਜੀ। ਇਹ ਅਮਰੀਕਾ ਸਾਰਾ ਹੀ ਸੋਹਣਾ ਨਹੀਂ ਹੈ ਜੀ ਮਨਜੀਤ ਸਿੰਘ ਜੀ, ਅਤੇ ਵੱਖਰਾ ਜੀ ਉੱਧਰ ਬੰਦੇ ਜਿਹੜੇ ਨਾ ਉਹ ਰੀਅਲੀ ਬਿਜ਼ਨਸ ਮੈਨ, ਹਾਈ ਫਾਈ, ਰੀਅਲੀ ਗੁੱਡ ਲਿਵਿੰਗ ਸਟੈਂਡਰਡ ਡਿਫਰੈਂਟ। ਚਲੋ ਚਲੋ ਚੰਗਾ, ਵਧੀਆ ਤਜਰਬਾ ਸਾਂਝਾ ਕੀਤਾ ਜੀ। ਅਸੀਂ ਵੀ ਕੋਸ਼ਿਸ਼ ਕਰਾਂਗੇ ਜੀ ਪੈਸੇ ਪੂਏ ਇਕੱਠੇ ਕਰਕੇ ਵੀ ਜਾ ਕੇ ਆਉਣ ਮਿਆਮੀ। ਓਕੇ ਜੀ, ਮਿਹਰਬਾਨੀ, ਤੁਹਾਡਾ ਫੋਨ ਵੈਸੇ ਹੀ ਕੱਟ ਗਿਆ ਮਨਜੀਤ ਸਿੰਘ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ। ਹੈਲੋ ਰਾਜਕੁਮਾਰ ਜੀ, ਹੈਲੋ ਜੀ ਰਾਜਕੁਮਾਰ ਜੀ, ਹੈਲੋ। ਮੇਰੇ ਖਿਆਲ ਜਮਾਂ ਹੀ ਸਾਈਡ ਇੰਟਰ ਫੋਨ ਨਾਲ ਹੈ ਨਹੀਂ। ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਆਪਣਾ ਮੇਰੇ ਖਿਆਲ ਹਰਜੀਤ ਗਿੱਲ ਸਾਹਿਬ, ਹਰਜੀਤ ਗਿੱਲ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ, ਕੀ ਲੈ ਕੇ ਆਏ ਖਾਸ ਤਾਜ਼ਾ ਤਾਜ਼ਾ? ਹਾਂਜੀ, ਮੈਂ ਜਿਹੜਾ ਕੈਨੇਡੇ ਕਾਂਡ ਹੋਇਆ ਬੇਅੰਤ ਸਿੰਘ ਦੇ, ਉਹ ਬੇਅੰਤ ਕੌਰ ਦਾ, ਉਹਦੇ ਤੇ ਬੇਅੰਤ ਸਿੰਘ ਦਾ ਲਿਖਿਆ ਗੀਤ। ਅੱਛਾ ਜੀ, ਧੋਖਾ ਜੀ, ਜੀ ਜੀ ਸੁਣਾ, ਧੋਖਾ ਲਿਖਿਆ ਗੀਤ, ਜ਼ਰੂਰ ਸੁਣਾ। ਹਾਂਜੀ, ਜ਼ਰੂਰ ਸੁਣਾ। ਕੈਨੇਡਾ ਪਹੁੰਚ ਕੇ ਮਾਂ ਪਿਓ ਭੁੱਲੀ, ਪੱਟ ਦਿੱਤੇ ਨੇ ਸਹੁਰੇ, ਲਾਵਾਂ ਕਿਸੇ ਹੋਰ ਨਾ ਲਈਆਂ, ਕਿਸੇ ਹੋਰ ਤੇ ਪਾਏ ਡੋਰੇ। ਕੈਨੇਡਾ ਪਹੁੰਚ ਕੇ ਮਾਂ ਪਿਓ ਭੁੱਲੀ, ਪੱਟ ਦਿੱਤੇ ਨੇ ਸਹੁਰੇ,
ਮਾਪਿਆਂ ਨੇ ਵਿਆਹ ਮੁੰਡੇ ਦਾ ਕੀਤਾ, ਵਾਰ ਜਾ ਕੇ ਮੋੜ ਦਿਓ ਕਰਜ਼ਾ ਆਪੇ ਸਾਡਾ ਜੀਤਾ। ਨਾ ਮੁੰਡੇ ਦਾ ਫੋਨ ਉਹ ਚੁੱਕਦੀ, ਮੁੰਡਾ ਖਾਂਦਾ ਚੋਰੇ, ਕਨੇਡਾ ਪਹੁੰਚ ਕੇ ਮਾਂ ਪਿਓ ਭੁੱਲੀ ਪੱਟ ਦਿੱਤੇ ਨੇ ਸਹੁਰੇ। ਮਾਮੇ ਦੀ ਕੁੜੀ ਭੂਆ ਦੇ ਮੁੰਡੇ ਨਾਲ ਲੋਕ ਜਾਣ ਵਿਆਹੀ, ਕਲਯੁਗ ਘੋਰ ਆਇਆ ਲੋਕੋ ਘੜੀ ਕਲੱਛਣੀ ਆਈ। ਰਿਸ਼ਤਿਆਂ ਦੀਆਂ ਤੰਦਾਂ ਤੋੜ ਕੇ ਬਾਹਰ ਜਾਂਦੇ ਨੇ ਤੋਰੇ, ਕਨੇਡਾ ਪਹੁੰਚ ਕੇ ਮਾਂ ਪਿਓ ਭੁੱਲੀ ਪੱਟ ਦਿੱਤੇ ਨੇ ਸਹੁਰੇ। ਧੋਖਾ ਬੇਈਮਾਨੀ ਦਿਲ ਵਿੱਚ ਮਰ ਗਈਆਂ ਜ਼ਮੀਰਾਂ, ਪੈਸਾ ਪੈਸਾ ਕਰਦੀ ਦੁਨੀਆ ਕੀ ਬਦਲੂ ਤਕਦੀਰਾਂ। ਵਿਆਹ ਕਰਾ ਕੇ ਬਾਤ ਨੀ ਪੁੱਛਦੇ ਜਵਾਬ ਦਿੰਦੇ ਨੇ ਕੋਰੇ, ਕਨੇਡਾ ਪਹੁੰਚ ਕੇ ਮਾਂ ਪਿਓ ਭੁੱਲੀ ਪੱਟ ਦਿੱਤੇ ਨੇ ਸਹੁਰੇ। ਉਲਝ ਗਈ ਰਿਸ਼ਤਿਆਂ ਦੀ ਤਾਣੀ, ਬਦਲ ਗਿਆ ਜ਼ਮਾਨਾ, ਅਣਖ ਨਾਲ ਜਿਉਣਾ ਭੁੱਲੇ ਸਭ ਕੁਝ ਹੋਇਆ ਬਗਾਨਾ। ਜਮਸ਼ੇਰ ਵਾਲਿਆ ਕੌਣ ਬਦਲੂਗਾ, ਕੌਣ ਲੱਭੂਗਾ ਮੋਰੇ, ਕਨੇਡਾ ਪਹੁੰਚ ਕੇ ਮਾਂ ਪਿਓ ਭੁੱਲੀ ਪੱਟ ਦਿੱਤੇ ਨੇ ਸਹੁਰੇ, ਕਨੇਡਾ ਪਹੁੰਚ ਕੇ ਮਾਂ ਪਿਓ ਭੁੱਲੀ ਪੱਟ ਦਿੱਤੇ ਨੇ ਸਹੁਰੇ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਸਰਦਾਰ ਗੁਰਜੀਤ ਸਿੰਘ ਜੀ ਸੰਦਰ ਸਾਹਿਬ। ਹਾਂਜੀ ਜੱਗੀ ਸਾਹਿਬ ਜੀ, ਬਹੁਤ ਬਹੁਤ ਸਵਾਗਤ ਜੀ। ਜੱਗੀ ਸਾਹਿਬ, ਬੰਦੇ ਨੂੰ ਸਰੀਰਕ ਬਿਮਾਰੀਆਂ ਘੱਟ ਨੇ ਪਰ ਮਾਨਸਿਕ ਬਿਮਾਰੀਆਂ ਵੱਧ ਨੇ ਜੀ। ਬਿਲਕੁਲ, ਜਿਵੇਂ ਫਿਕਰ, ਕ੍ਰੋਧ, ਚਿੰਤਾ, ਟੇਢਾ ਬੋਲਣਾ, ਟੋਕਾ ਟਾਕੀ ਕਰਨਾ, ਗਲਤੀਆਂ ਕੱਢਣਾ ਜੀ। ਮਾੜਾ ਹੋਰ ਰੱਖਿਓ, ਮਾਫੀ ਚਾਹੁੰਦਾ ਜੀ। ਸੰਦਰ ਸਾਹਿਬ ਕੰਟੀਨਿਊ। ਦੂਜਿਆਂ ਵਿੱਚ ਕਮੀਆਂ ਲੱਭਣਾ। ਹਾਂਜੀ, ਤਿਆਰ ਹੋ? ਹਾਂਜੀ ਹਾਂਜੀ ਹਾਂਜੀ, ਕੰਟੀਨਿਊ ਜੀ। ਪਰ ਅੱਜ ਆਪਾਂ ਫਿਕਰ ਕਰਨ ਦੀ ਬਿਮਾਰੀ ਬਾਰੇ ਕਵਿਤਾ ਦੇ ਰੂਪ ਵਿੱਚ ਵਿਚਾਰ ਕਰਨੀ ਹੈ। ਤੋ ਕਵਿਤਾ ਦਾ ਸਿਰਲੇਖ ਹੈ ਫਿਕਰ ਜੀ। ਬਜ਼ੁਰਗੋਂ ਕਾ ਤੋ ਇਸ ਮਾਮਲੇ ਮੇਂ ਹਾਲ ਔਰ ਵੀ ਮੰਦਾ ਹੀ ਰਹਾ ਜੀ। ਬੱਚੇ ਇਨਕੇ ਫਿਕਰ ਕਰਤੇ ਨਹੀਂ ਔਰ ਜੇ ਫਿਕਰ ਛੋੜਤੇ ਨੇ, ਲਗਤਾ ਹੈ ਇਨਹੋ ਨੇ ਹੀ ਹੈ ਠੇਕਾ ਲੇ ਰੱਖਾ, ਇਸੀਲੀਏ ਤੋ ਫਿਕਰ ਕੋ ਛੋੜਤੇ ਨਹੀਂ ਜੀ। ਬਜ਼ੁਰਗਾਂ ਨੂੰ ਪਕਸ਼ੀਆਂ ਤੋਂ ਸਿੱਖਣਾ ਪਵੇਗਾ, ਜਦੋਂ ਉਹਨਾਂ ਦੇ ਬੱਚੇ ਉਡਾਨ ਭਰਦੇ ਨੇ ਤਾਂ ਉਹ ਉਹਨਾਂ ਦੇ ਪਿੱਛੇ ਪਿੱਛੇ ਦੌੜਦੇ ਨਹੀਂ ਜੀ। ਤੇ ਤੁਸੀਂ ਜੀਵਨ ਭਰ ਬੱਚਿਆਂ ਦਾ ਫਿਕਰ ਛੋੜਦੇ ਨਹੀਂ, ਛੋੜਦੇ ਨਹੀਂ ਜੀ। ਹੁਣ ਤਾਂ ਤੁਸੀਂ ਟੋਕਾ ਟਾਕੀ ਛੱਡੋ, ਟੈਨਸ਼ਨ ਲੈਣੇ ਕਾ ਨਹੀਂ ਦੇਣੇ ਕਾ ਜੀ। ਅਸੀਂ ਵੀ ਆਪਣੀਆਂ ਗਲਤੀਆਂ ਤੋਂ ਸਿੱਖਿਆ ਹੈ, ਉਹਨਾਂ ਨੂੰ ਵੀ ਆਪਣੀਆਂ ਗਲਤੀਆਂ ਤੋਂ ਸਿੱਖਣ ਦਾ ਮੌਕਾ ਦੇਵੋ ਜੀ। ਬਜ਼ੁਰਗੋ, ਹੁਣ ਸਾਨੂੰ ਪ੍ਰਭੂ ਸਿਮਰਨ ਤੇ ਮਾੜੀ ਮੋਟੀ ਕਸਰਤ ਵੱਲ ਹੈ ਵੱਧ ਧਿਆਨ ਦੇਣਾ ਜੀ। ਭਾਨੇ ਵਾਲਿਆ ਗੁਰਦੀਪ ਸਿੰਘ ਸੰਦਰਾ, ਫਿਕਰ ਫੁਕਰ ਛੱਡ ਕੇ ਜਲਵੇ ਜੱਗੀ ਦੇ ਸੁਣਨ ਵੱਲ ਹੈ ਵੱਧ ਧਿਆਨ ਦੇਣਾ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਜੱਗੀ ਜੀ ਵੱਲ ਦੇਖੋ, ਜੋ ਆਪ ਵੀ ਨੇ ਖੁਸ਼ ਰਹਿੰਦੇ ਤੇ ਸਾਨੂੰ ਵੀ ਨੇ ਖੁਸ਼ੀ ਦਿੰਦੇ। ਵਾਹ ਜੀ ਵਾਹ। ਕੈਪਟਨ ਸਾਹਿਬ ਤੇ ਬਾਦਲ ਸਾਹਿਬ ਜੀ, ਤੁਸੀਂ ਵੀ ਫਿਕਰ ਫੁਕਰ ਛੱਡ ਕੇ ਯੰਗਸਟਰਸ ਨੂੰ ਮੌਕਾ ਦੇਵੋ। ਬਿਲਕੁਲ, ਯੰਗਸਟਰਸ ਨੂੰ ਮੌਕਾ ਦੇਵੋ। ਥੈਂਕ ਯੂ ਜੀ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਜੀ। ਵੀਰਵਾਰ ਤੇ ਸ਼ੁੱਕਰਵਾਰ ਪਰ ਤੁਸੀਂ ਹੁਣ ਜਿਵੇਂ ਕਿਹਾ ਸੀ ਨਾ ਵੀ ਆਪਾਂ ਪ੍ਰੋਗਰਾਮ ਲਿਆਂਦਾ ਸੀਗਾ ਤੇ ਇਸ ਕਰਕੇ ਹੁਣ ਤੁਹਾਨੂੰ ਵੀ ਵਧਾਈਆਂ ਬਣਦੀਆਂ ਏ। ਹਾਂਜੀ ਹਾਂਜੀ, ਨਹੀਂ ਚਲੋ ਜੀ, ਕੁਝ ਚੇਂਜ ਓਵਰ ਤਾਂ ਚਾਹੀਦਾ ਹੁਣ। ਮੈਂ ਤਾਂ ਨਹੀਂ, ਇੱਕ ਬੰਦਾ ਇੰਨਾ ਖੁਸ਼ ਮੈਂ ਨਹੀਂ ਇਹਨਾਂ ਕੋਈ ਬੰਦਾ ਦੇਖਿਆ ਨਹੀਂ ਹੋਣਾ ਗਾ, ਸੱਚੀ ਸੁੱਚਾ ਮਤਲਬ ਤਨ ਮਨ ਧਨ ਸਭ ਤੋਂ ਉਹ ਬੰਦਾ ਇੱਕ ਨੰਬਰ ਪਰਮਾਤਮਾ ਦਾ ਭੇਜਿਆ ਹੋਇਆ ਜਿਵੇਂ, ਤੇ ਇਹਦੇ ਨਾਲ ਸ਼ਾਇਦ ਨਹੀਂ ਐਵੇਂ ਕਹਿ ਬੈਠੀ ਸਾਡੇ ਸਾਡੇ ਪੰਜਾਬ ਦੀ ਵੀ ਉਹ ਹਰਿਆ ਭਰਿਆ ਦੁਬਾਰਾ ਹੋ ਜਾਵੇ, ਕਿਉਂਕਿ ਰੱਬ ਨੂੰ ਵੀ ਫਿਕਰ ਹੀ ਹੁੰਦਾ ਏ ਜਦੋਂ ਕੋਈ ਇਸ ਤਰ੍ਹਾਂ ਦੇ ਪੋਲੀਟਿਕਸ ਆਉਂਦੇ ਆ ਤੇ ਉਹ ਆਪਣੇ
ਆਪਣਾ ਹੀ ਕਰਦੇ ਰਹਿੰਦੇ ਆ, ਪਰ ਇਹ ਬੰਦਾ ਪੋਲੀਟਿਕਸ ਵਾਲਾ ਨਹੀਂ ਹੈ, ਇਹਦੇ ਵਿੱਚ ਪੋਲੀਟਿਕਸ ਬਿਲਕੁਲ ਨਹੀਂ ਗੀ। ਇਹ ਜੋ ਕੁਛ ਕਰੂਗਾ ਇਮਾਨਦਾਰੀ ਦੇ ਨਾਲ ਕਰੂਗਾ, ਪਤਾ ਨਹੀਂ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ, ਅਤੇ ਇਸ ਲਈ ਮੈਂ ਨਹੀਂ ਹੈ, ਸਾਨੂੰ ਸਾਰਿਆਂ ਨੂੰ ਹੀ ਬਸ ਕਹਿਣਾ ਚਾਹੀਦਾ ਕਿ ਜਿਵੇਂ ਮੋਦੀ ਕਹਿੰਦਾ ਸੀ ਅੱਛੇ ਦਿਨ ਆਏਗੇ, ਆਪਾਂ ਇਹ ਸੋਚੀਏ ਸਾਡੇ ਪੰਜਾਬ ਦੇ ਅੱਛੇ ਦਿਨ ਆ ਰਹੇ ਹੈ। ਬਿਲਕੁਲ ਜੀ, ਉਮੀਦ ਬਹੁਤ ਹੈ, ਸੰਭਾਵਨਾਵਾਂ ਬਹੁਤ ਹੈ, ਅਤੇ ਵਿਸ਼ਵਾਸ ਤਾਂ ਵੀ ਲੱਗਦਾ ਕਿਉਂਕਿ ਜ਼ੋਰ ਲਾ ਕੇ ਕਰਨਗੇ ਜ਼ੋਰ ਲਾ ਕੇ ਉਹ ਨਹੀਂ ਜ਼ੋਰ ਲਾ ਕੇ ਖੁਸ਼ ਹੈ ਕਰਨਗੇ ਉਹ, ਉਹਦੇ 'ਚ ਕੋਈ ਸ਼ੱਕ ਨਹੀਂ ਕਰਨਾ। ਮਨਪ੍ਰੀਤ ਬਾਦਲ ਵੀ ਚਾਹੁੰਦਾ ਸੀ ਪਰ ਉਹਨਾਂ ਨੂੰ ਕਰਨ ਨਹੀਂ ਦਿੱਤਾ ਜਾਂਦਾ ਸੀ, ਹੁਣ ਇਹ ਦੇਖੋ ਕਿੱਥੇ ਖੜਦੇ ਆ ਕੇ ਕੰਮ। ਚਲੋ ਇਹ ਫਿਰ ਥੋੜੀ ਜਿਹੀ ਮਨਪ੍ਰੀਤ ਜਿਹੜਾ ਹੈਗਾ ਉਹ ਥੋੜਾ ਜਿਹਾ ਨੇਕ ਸਵਾਦ ਆ ਤੇ ਇਹ ਥੋੜਾ ਜਿਹਾ ਮਤਲਬ ਹੈਗਾ ਏ। ਨਹੀਂ ਦੇਖੋ ਜੀ, ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਬਹੁਤ ਚੇਂਜਸ ਆਈਆਂ ਨੇ, ਬੜਾ ਵਧੀਆ, ਬੜਾ ਵਧੀਆ ਉਹਦੀ ਤਰੱਕੀ ਹੋਈ ਆ, ਕਰਪਸ਼ਨ ਘਟੀ ਆ, ਸਾਰਾ ਕੁਛ ਘਟਿਆ। ਹਾਂਜੀ ਹਾਂਜੀ, ਤੇ ਬਸ ਆਪਾਂ ਚੰਗਾ ਸੋਚੀਏ ਸਾਰੇ ਜਣੇ, ਮਤਲਬ ਜਿਹੜੀ ਇਹ ਪਰਮਾਤਮਾ ਦੀ ਸੋਚ ਆ, ਪਰਮਾਤਮਾ ਦਾ ਹੀ ਕੀਤਾ ਏ, ਹੈ ਜੀ। ਤੇ ਬਹੁਤ ਮਤਲਬ ਬਸ ਅੱਗੇ ਉਹਦੇ ਕੰਮ ਦੱਸਣਗੇ, ਹੈ ਜੀ। ਬਿਲਕੁਲ ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਕਹਿੰਦੇ ਚੰਗਾ। ਹੁਣ ਪਹਿਲਾਂ ਮੋਦੀ ਸਾਹਿਬ ਜਦੋਂ ਪ੍ਰਧਾਨ ਮੰਤਰੀ ਬਣੇ ਸੀਗੇ ਅਤੇ ਉਹ ਲੋਕ ਕਹਿੰਦੇ ਚਾਹ ਵੇਚਣ ਵਾਲਾ ਪ੍ਰਧਾਨ ਮੰਤਰੀ ਬਣ ਗਿਆ, ਅਤੇ ਬਾਹਲੇ ਚਾਹ ਵੇਚਣ ਲੱਗ ਪਏ ਵੀ ਸ਼ਾਇਦ ਅਸੀਂ ਪ੍ਰਧਾਨ ਮੰਤਰੀ ਬਣ ਜਾਈਏ। ਹੁਣ ਕ੍ਰਿਕਟ ਖੇਡਣ ਲੱਗ ਪੈਣਗੇ ਵੀ ਲੈ ਵੀ ਸ਼ਾਇਦ ਅਸੀਂ ਮੁੱਖ ਮੰਤਰੀ ਬਣ ਗਏ, ਉੱਧਰ ਪ੍ਰਧਾਨ ਮੰਤਰੀ ਬਣੇ ਪਾਕਿਸਤਾਨ 'ਚ, ਉੱਧਰ ਮੁੱਖ ਮੰਤਰੀ ਬਣ ਗਿਆ, ਫਿਰ ਅਸੀਂ ਬਣ ਜਾਂਗੇ। ਹਾਂਜੀ, ਨਹੀਂ ਨਹੀਂ, ਚੰਗਾ ਹੀ ਪਾਰਟੀ ਕਰੂਗੀ, ਮਤਲਬ ਅੱਗੇ ਵੀ ਕੋਈ ਮਾੜਾ ਤਾਂ ਨਹੀਂ ਕੀਤਾ ਹੈਗਾ, ਮਤਲਬ ਚਲੋ ਕਈਆਂ ਦਾ ਹੁੰਦਾ ਆਪੋ ਆਪਣੀ ਪਾਰਟੀ ਦੇ ਨਾਲ ਹੁੰਦੇ ਆ, ਪਰ ਆਪਾਂ ਕਿਸੇ ਪਾਰਟੀ ਨੂੰ ਨਹੀਂ ਦੇਖਦੇ, ਬੰਦੇ ਨੂੰ ਹੀ ਦੇਖਦੇ ਆ। ਮੈਨੂੰ ਵਧੀਆ ਲੱਗਿਆ ਜੀ ਡਿਸੀਜਨ ਇਹਨਾਂ ਦਾ, ਸੋਨੀਆ ਗਾਂਧੀ ਹੁਣਾਂ ਦਾ ਡਿਸੀਜਨ ਵਧੀਆ ਲੱਗਿਆ। ਬੇਸ਼ੱਕ ਕੈਪਟਨ ਦਾ ਇੱਕ ਆਪਣਾ ਰੁਤਬਾ, ਆਪਣਾ ਕੱਦ ਹੈ ਕੈਪਟਨ ਦਾ, ਕੋਈ ਐਸੀ ਗੱਲ ਨਹੀਂ। ਹਾਂਜੀ, ਤੇ ਸਾਰਿਆਂ ਨੇ ਉੱਥੇ ਜਾ ਕੇ ਜੇ ਸਾਰਿਆਂ ਨੇ ਕੋਈ ਗੱਲ ਕੀਤੀ ਹੈ ਤੇ ਤਾਂ ਹੀ ਇਹ ਡਿਸੀਜਨ ਆਇਆ ਏ, ਤਾਂ ਹੀ ਆਇਆ ਜੀ, ਤਾਂ ਹੀ ਆਇਆ। ਚਲੋ ਜੀ, ਹਾਂਜੀ, ਅਸੀਂ ਤਾਂ ਪੰਜਾਬ ਦੀ ਗੱਲ ਕਰਦੇ ਜੀ, ਪੰਜਾਬ ਦਾ ਕਰਨ ਕੁਛ ਤਾਂ ਬਣੇ, ਆਪਾਂ ਤਾਂ ਆਪਣੇ ਪੰਜਾਬ ਦਾ ਹੀ ਆ ਫਿਕਰ, ਇਸੇ ਕਰਕੇ ਆਪਾਂ ਨੂੰ ਹੈ ਵੀ ਪਰਮਾਤਮਾ ਹੁਣ ਚੰਗਾ ਹੀ ਕਰੂਗਾ, ਮਤਲਬ ਕੋਈ ਨਹੀਂ, ਤਕਲੀਫਾਂ ਵੀ ਆਉਂਦੀਆਂ ਜੇ ਮਾੜੇ ਦਿਨ ਆਉਂਦੇ ਚੰਗੇ ਵੀ ਆਉਂਦੇ ਹੀ ਆ। ਜੀ ਜੀ, ਬਹੁਤ ਮਿਹਰਬਾਨੀ ਜੀ, ਉਸੇ ਪਰਮਾਤਮਾ ਨੂੰ ਹੀ ਫਿਕਰ ਆ, ਬਸ ਪਰਮਾਤਮਾ ਚੜ੍ਹਦੀ ਕਲਾ ਸਭ ਨੂੰ ਚੰਗਾ, ਚੰਗੀ ਸੋਚ ਦੇਵੇ ਤੇ ਚੰਗਾ ਕੰਮ ਕਰਾਵੇ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ। ਸਰਦਾਰ ਸੁਰਿੰਦਰ ਸਿੰਘ ਜੀ। ਹਾਂ ਜੀ, ਸਰਦਾਰ ਜਗਤਾਰ ਸਿੰਘ ਜੱਗੀ, ਕੀ ਹਾਲ ਚਾਲ ਆ ਜੀ? ਬਾਜੀ ਕਿਰਪਾ ਕਿਰਪਾ ਲੱਗੇ ਹੋਏ ਆ, ਤੁਸੀਂ ਸੁਣਾਓ। ਦੇਖ ਲਓ ਮੌਤ ਕਿੱਦਾਂ ਦੇ ਬੰਦੇ ਲੈ ਜਾਂਦੀ ਖਿੱਚ ਕੇ, ਐਵੇਂ ਬੰਦਾ ਇੱਥੇ ਦਾਈਏ ਬੰਨੀ ਜਾਂਦਾ ਜੀ। ਹਾਂਜੀ ਹਾਂਜੀ, ਮਿੰਟਾਂ 'ਚ ਮਿੱਟੀ ਬਣਾ ਦਿੰਦੀ ਆ ਜੀ, ਇਹ ਕੁਛ ਨਹੀਂ ਪਤਾ ਲੱਗਦਾ ਜੀ ਟਾਈਮ ਦਾ। ਇਹ ਸ਼ਿੰਦੇ ਨਾਲ ਵੀ ਗਾਇਆ ਨਾ, ਮਤਲਬ ਗਾ ਲੈਂਦੀ ਸੀ ਕਦੇ ਕਦੇ? ਇਹ ਸ਼ਿੰਦੇ ਨਾਲ ਵੀ ਗਾਇਆ ਜੀ, ਜਸਵੰਤ ਸੰਦੀਲੇ ਨਾਲ, ਦੀਦਾਰ ਸੰਧੂ ਨਾਲ, ਕੁਲਦੀਪ ਮਾਨਕ, ਸਾਰੇ ਸਿੰਗਰਾਂ ਨਾਲ ਗਾਇਆ। ਬੜੀ ਛੋਟੀ ਉਮਰ ਸੀ ਜਦੋਂ ਇਹਨਾਂ ਨੇ ਗਾਉਣਾ ਸ਼ੁਰੂ ਕੀਤਾ। ਈਵਨ ਈਵਨ ਸੀਤਲ ਸਿੰਘ ਸੀਤਲ ਨਾਲ ਵੀ ਗਾਇਆ ਪਰਮਿੰਦਰ ਨੇ। ਸਾਡੇ ਇੱਕ ਦੋਸਤ ਸੀ ਪਿੰਡ ਰਾਜਪੂਤਾਂ ਦਾ ਮੁੰਡਾ, ਨੇੜੇ ਪਿੰਡ ਆ, ਉਹਨੇ ਮੰਗਾਏ ਸੀ ਇੱਕ ਵਾਰੀ, ਉਦੋਂ ਸ਼ਿੰਦੇ ਦੇ ਨਾਲ ਉੱਥੇ ਆਈ ਸੀਗੀ। ਉਸ ਤੋਂ ਪਹਿਲਾਂ ਪੁਰਾਣੇ ਇੱਕ ਗਾਇਕ ਸੀ, ਸ਼ਾਇਦ ਜਾਣਦੇ ਹੋ, ਧੰਨਾ ਸਿੰਘ ਰੰਗੀਲਾ। ਹਾਂਜੀ ਹਾਂਜੀ, ਉਹਨਾਂ ਨਾਲ ਸ਼ੁਰੂਆਤ ਹੋਈ ਸੀਗੀ, ਬਹੁਤ ਛੋਟੀ, ਮੇਰੇ ਖਿਆਲ 14-15 ਸਾਲ ਦੀ ਸੀ ਉਦੋਂ। ਚਲੋ ਜੀ, ਪਰਮਾਤਮਾ ਦੇ ਰੰਗ ਆ ਜੀ ਉਹਦੇ। ਹਾਂਜੀ ਦੇਖੋ, ਬਹੁਤ ਦੂਜੀ, ਜਿਵੇਂ ਮੈਂ ਪਹਿਲਾਂ ਸੁਰਿੰਦਰ ਸਿੰਘ ਜੀ ਗੱਲ ਕੀਤੀ ਵੀ ਰੱਬ ਦੇ ਮੀਟਰ ਦਾ ਕੋਈ ਪਤਾ ਨਹੀਂ, ਮਤਲਬ ਇੰਨੀ ਕੁ ਧਾਰਮਿਕ ਇਨਸਾਨ ਦੇ ਤੌਰ 'ਤੇ, ਇੰਨੀ ਕੁ ਵਧੀਆ, ਇੰਨੀ ਕੁ ਹੈਲਪਫੁਲ, ਇੰਨੀ ਕੁ ਹੰਬਲ, ਮੈਂ ਨਹੀਂ ਦੇਖਿਆ ਕੋਈ ਆਰਟਿਸਟ ਇੱਦਾਂ, ਮੈਂ ਬੰਦਾ ਵੀ ਨਹੀਂ ਕੋਈ ਇੰਨਾ। ਇਹ ਆਪਣੇ ਲਈ ਗੱਲਾਂ ਜੱਗੀ ਜੀ, ਰੱਬ ਦੇ ਘਰ ਲਈ ਕੋਈ ਗੱਲਾਂ ਨਹੀਂ ਹੈ, ਧਰਮ ਜਾਂ ਕੋਈ ਦੂਆ ਜਿਹੜਾ ਉਹ ਰੱਬ ਦੀ ਨਿਗਾਹ 'ਚ ਇੱਕੋ ਜਿਹਾ ਹੀ ਹੈ ਸਾਰੇ ਤਕਰੀਬਨ ਜੀ। ਅਤੇ ਉਹ ਅੱਜ ਹੈਗਾ ਮਹਾਰਾਜ ਦਾ ਗੱਦੀ, ਆਪਣੇ ਗੁਰਗੱਦੀ ਦਾ ਸਰ ਪਹਿਨਣ ਦਾ, ਸ਼ਸਤਰ ਪਹਿਨਣ ਦਾ ਅੱਜ ਅਵਤਾਰ ਮਹਾਰਾਜ ਛੇਵੇਂ ਪਾਤਸ਼ਾਹ। ਹਾਂਜੀ, ਮੜਾ ਹੋਲਡ ਰੱਖੋ, ਮੜਾ ਹੋਲਡ ਰੱਖੋ ਉਸ ਵਾਰ। ਹਾਂਜੀ ਜੀ ਸੁਰਿੰਦਰ ਸਿੰਘ ਜੀ, ਹਾਂਜੀ ਕੰਟੀਨਿਊ। ਹਾਂਜੀ ਅੱਜ ਉਹਨਾਂ ਦਾ ਹਿੱਸਾ ਗਾ। ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਗੁਰਮੂਰਤ ਹਰਗੋਬਿੰਦ ਸਵਾਰੀ ਜੀ। ਸੋ ਉਹਦੇ ਬਾਰੇ ਆ ਕਵਿਤਾ ਤਾਂ ਲੰਮੀ, ਮੈਂ ਥੋੜੀ ਛੋਟੀ ਸੁਣਾ ਦਿਓ। ਹਾਂਜੀ ਥੋੜੀ ਛੋਟੀ ਸੁਣਾ ਦਿਓ। ਗੱਦੀ ਗੁਰੂ ਨਾਨਕ ਦੀ, ਬੈਠੇ ਗੁਰੂ ਹਰਗੋਬਿੰਦ, ਵੀਰਤਾ ਦੇ ਧਨੀ ਤੇਗ ਧਾਰੀ ਛੇਵੇਂ ਪਾਤਸ਼ਾਹ, ਮੀਰੀ ਅਤੇ ਪੀਰੀ ਦੀਆਂ ਦੋਵੇਂ ਤਲਵਾਰਾਂ ਪਾਈਆਂ, ਬੰਦੀ ਛੋੜਦਾ ਤੇ ਜੋਧੇ ਭਾਰੇ ਛੇਵੀਂ ਪਾਤਸ਼ਾਹ, ਤੇਗ ਨਾਲ ਹੱਥੀ ਜਿਨਾ ਸ਼ੇਰਾਂ ਦੇ ਸ਼ਿਕਾਰ ਖੇਡੇ, ਕੀਤੀ ਸਿੱਖ ਫੌਜਾਂ ਦੀ ਆ ਸਾਰੀ ਛੇਵੇਂ ਪਾਤਸ਼ਾਹ,
ਆਖੇ ਨੂਰੀ ਕਾਲ ਗਿਆ ਕਾਲ ਤਖਤ ਸੋਭ ਦੇਸੀ ਸੰਗਤਾਂ ਤੋਂ ਜਾਂਦੇ ਬਲ ਹਰੀ ਛੇਵੇਂ ਪਾਤਸ਼ਾਹ ਸ਼ਾਂਤੀ ਦੇ ਵਸੀਲੇ ਹੋਣਾ ਬਹੁਤ ਚਿਹਰੇ ਚੱਲਣੇ ਨਹੀਂ ਜੰਗਾਂ ਦੀ ਦਲੀਲ ਤਿਲ ਧਾਰੀ ਛੇਵੇਂ ਪਾਤਸ਼ਾਹ ਮੁਗਲ ਸਰਕਾਰ ਤਾਈ ਜੜਾਂ ਤੋਂ ਹਲੂਣ ਦਿੱਤਾ ਮਹਾਂਬਲਕਾਰੀ ਆਪਾ ਧਾਰੀ ਛੇਵੇਂ ਪਾਤਸ਼ਾਹ ਦੇਸ਼ ਵਿੱਚ ਸੱਚ ਵਾਲਾ ਝੰਡਾ ਸੀ ਚਲਾਇਆ ਗੁਰਾਂ ਸੇਵਕਾਂ ਨੂੰ ਪਿਆਰ ਸਤਿਕਾਰ ਸਦਾ ਦਿੰਦੇ ਰਹੇ ਰਣ ਵਿੱਚ ਮਾਰੇ ਹੰਕਾਰੀ ਛੇਵੇਂ ਪਾਤਸ਼ਾਹ ਜਿਹਦੇ ਦਰਬਾਰ ਵਿੱਚ ਦਿਲਵਰਾਂ ਨੇ ਬਾਰਾਂ ਗਾਈਆਂ ਮਹਾਂਬਲਕਾਰੀ ਅਪਕਾਰੀ ਛੇਵੇਂ ਪਾਤਸ਼ਾਹ ਜੀ ਮਹਾਂਬਲਕਾਰੀ ਅਪਕਾਰੀ ਛੇਵੇਂ ਪਾਤਸ਼ਾਹ ਬਹੁਤ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਨਾਲ ਦੀ ਨਾਲ ਇੱਕ ਬ੍ਰੇਕ ਲੈ ਲੈਂਦੇ ਹਾਂ ਬ੍ਰੇਕ ਤੋਂ ਬਾਅਦ ਫਿਰ ਇਸੇ ਤਰ੍ਹਾਂ ਕਾਲਾਂ ਦਾ ਸਿਲਸਿਲਾ ਜਾਰੀ ਰੱਖਿਆ ਜੀ ਕਾਲਾਂ ਕਾਫੀ ਸਾਰੀਆਂ ਹਜੇ ਤੁਹਾਡੀਆਂ ਫਲੈਸ਼ ਵੀ ਕਰ ਰਹੀਆਂ ਨੇ ਅਤੇ ਆਈ ਵੀ ਜਾ ਰਹੀਆਂ ਨੇ ਸੋ ਬਹੁਤ ਸਾਰੇ ਸਾਡੇ ਦਰਸ਼ਕ ਵਿਚਾਰ ਪੇਸ਼ ਕਰਨਾ ਚਾਹੁੰਦੇ ਆ ਸੋ ਬ੍ਰੇਕ ਤੋਂ ਬਾਅਦ ਅਸੀਂ ਇਸੇ ਤਰ੍ਹਾਂ ਵਿਚਾਰ ਤੁਹਾਡੇ ਲਵਾਂਗੇ ਫਿਲਹਾਲ ਇੱਕ ਬ੍ਰੇਕ ਲੈਂਦੇ ਦੇਖਦੇ ਰਹੋ ਜਸ ਪੰਜਾਬੀ ਹਾਜ਼ਰ ਇੱਕ ਵਾਰ ਫਿਰ ਬ੍ਰੇਕ ਤੋਂ ਬਾਅਦ ਨਾਲ ਗੱਲਾਂ ਆਪਣੀ ਚੱਲ ਰਹੀ ਪਰਮਿੰਦਰ ਸੰਧੂ ਜੀ ਬਾਰੇ ਚੱਲ ਰਹੀ ਸੀ ਗੱਲ ਅਤੇ ਨਾਲ ਕਾਲਾਂ ਜਿਵੇਂ ਆਪਾਂ ਹੁੰਦਾ ਹੀ ਆ ਵੀ ਕੋਈ ਵੀ ਗੱਲ ਵਿੱਚ ਜਿਹੜੀ ਕਰ ਸਕਦੇ ਹੁੰਦੇ ਆਪਾਂ ਅੱਜ ਹੈਲੋ ਜੀ ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਰਹੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਜਗੀ ਬਹੁਤ ਅੱਛਾ ਸ਼ੋਅ ਚੱਲ ਰਿਹਾ ਜੀ ਤੁਹਾਡਾ ਥੈਂਕ ਯੂ ਮੈਂ ਇੱਕ ਹੀ ਕਹਿਣਾ ਚਾਹੁੰਦਾ ਕਿ ਸਾਨੂੰ ਬੜੀ ਖੁਸ਼ੀ ਹੈ ਕਿ ਸਿੱਧੂ ਜੀ ਨੂੰ ਪ੍ਰੈਜ਼ੀਡੈਂਟ ਬਣਾਤਾ ਉਹਨਾਂ ਨੇ ਔਰ ਇਹਦੇ ਵਿੱਚ ਇਹ ਵੀ ਚੀਜ਼ ਬਾਕੀ ਜਿਹੜੇ ਹੋਣਗੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਉਹਨਾਂ ਨੂੰ ਇਹ ਵੀ ਪਤਾ ਹੈਗਾ ਕਿ ਹਾਈਕਮਾਂਡ ਤੇ ਆਰਡਰ ਆਇਆ ਕੋਈ ਪਿੰਤੂ ਪ੍ਰੰਤ ਕਰਨ ਵਾਲਾ ਕੋਈ ਨਹੀਂ ਹੋਏਗਾ ਕਿ ਉਹਨਾਂ ਨੂੰ ਸਾਰਿਆਂ ਨੂੰ ਆਪਣਾ ਡਾਇਰੈਕਟ ਹਾਈਕਮਾਂਡ ਤੋਂ ਕੋਈ ਗੱਲ ਨਾ ਕੋਈ ਕਹਿ ਦੇਵੇ ਔਰ ਦੂਸਰੀ ਗੱਲਾਂ ਜਿਹੜੀਆਂ ਇਹਨਾਂ ਨੇ ਜਿਸ ਤਰ੍ਹਾਂ ਹੁਣ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਆਪਣਾ ਕੀਤਾ ਸੀ ਕੰਮ ਪੰਜਾਬ ਵਾਸਤੇ 100% ਯਕੀਨ ਹੈ ਕਿ ਪੰਜਾਬ ਵਾਸਤੇ ਕੇਜਰੀਵਾਲ ਨਾਲ ਵੀ ਜ਼ਿਆਦਾ ਕੰਮ ਕਰਨਗੇ ਕਿਉਂਕਿ ਯੰਗ ਹੈਗੇ ਅੱਛੇ ਆਈਡੀਆਜ ਹੈਗੇ ਪਾਕਿਸਤਾਨ ਨਾਲ ਪੰਜਾਬ ਦਾ ਬਿਜ਼ਨਸ ਖੋਲਣਗੇ ਪੰਜਾਬ ਨੂੰ ਖੁਸ਼ਹਾਲ ਕਰਨਗੇ ਤੇ ਹੋਪਫੁਲੀ ਸੈਂਟਰ ਦੇ ਵਿੱਚ ਆਪਣੀ ਦਖਲ ਨਾ ਕਰੇ ਤੇ ਆਪਣੇ ਸਿੱਧੂ ਸਾਹਿਬ ਬਹੁਤ ਅੱਛਾ ਕੰਮ ਕਰਨਗੇ ਕੰਮ ਕਰ ਸਕਦੇ ਜੀ ਕੰਮ ਕਰ ਸਕਦੇ ਆ ਔਰ ਕਿਉਂਕਿ ਜਿਹੜਾ ਬੰਦਾ ਹੈਗਾ ਨਾ ਜਿਹਦੇ ਮਨਪ੍ਰੀਤ ਦਾ ਤਾਂ ਵੱਸ ਨਹੀਂ ਚੱਲਿਆ ਇਹਦਾ ਵੱਸ ਚੱਲੇ ਨਾ ਚੱਲੇ ਇਹਨੇ ਜੋ ਕਰਨਾ ਕਰ ਦੇਣਾ ਇੱਦਾਂ ਦਾ ਬੰਦਾ ਚਾਹੀਦਾ ਇਹ ਵੀ ਆਪਣੇ ਟਰੰਪ ਸਾਹਿਬ ਵਰਗੇ ਹੀ ਆ ਜਿੱਥੇ ਅੜ ਗਏ ਬਿਲਕੁਲ ਹਾਂ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਤੁਹਾਡੀ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਰਾਜ ਕੁਮਾਰ ਜੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੀਰ ਜੀ ਸਰ ਮੈਂ ਪਹਿਲਾਂ ਤੁਹਾਡੀ ਕਾਲ ਚੱਕੀ ਤੇ ਫਿਰ ਤੁਹਾਡਾ ਮੇਰੇ ਧਿਆਨ ਨਹੀਂ ਸੀ ਤੇ ਫਿਰ ਦੁਬਾਰਾ ਨੰਬਰ ਹੋ ਗਿਆ ਮੈਂ ਬਾਹਰ ਚਲੇ ਗਿਆ ਚਲੋ ਹਾਂਜੀ ਕੀ ਵਿਚਾਰ ਨੇ ਜੀ ਕੋਈ ਕੀ ਕੁਝ ਸੁਣਨਾ ਸੁਣਾਉਣਾ ਚਾਹੁੰਦੇ ਜਾਂ ਕੀ ਅੱਛਾ ਜੋ ਮਰਜ਼ੀ ਸੁਣਾ ਰਹੇ ਹੋ ਜੀ ਤੁਹਾਡੇ ਮੈਂ ਸੁਣਾਉਣਾ ਚਾਹੁੰਦਾ ਤੁਹਾਨੂੰ ਹਾਂਜੀ ਤੇ ਆਵਾਜ਼ ਠੀਕ ਠਾਕ ਹੈ ਮੈਂ ਗਾਉਣ ਤੇ ਲੈ ਕੇ ਆ ਹਾਂਜੀ ਹਾਂਜੀ ਮੈਂ ਤੁਹਾਨੂੰ ਕਦੀ ਯਾਦ ਨਹੀਂ ਕੀਤਾ ਸਹੀ ਦੱਸਿਆ ਨਹੀਂ ਬਿਲਕੁਲ ਜੀ ਗਾ ਸਕਦੇ ਹਰ ਬੰਦਾ ਗਾ ਸਕਦਾ ਜੀ ਮੈਂ ਮੈਂ ਵੀ ਗਾ ਲੈਂਦਾ ਹੁਣ ਜਦੋਂ ਸੂਤ ਲੱਗੇ ਬਹੁਤ ਸੋਹਣੀ ਗੱਲ ਹੈ ਬਹੁਤ ਸੋਹਣੀ ਮੈਂ ਗਾ ਸਕਦੇ ਮੈਂ ਵੀ ਗਾਇਆ ਸੀ ਗਾਣਾ ਇੱਕ ਕੈਸਟ ਦੇ ਵਿੱਚ ਆਪਣੀ ਦੇ ਮੈਂ ਗਾਇਆ ਸੀ ਗੱਪ ਹੈ ਜੀ ਗੱਪ ਤੁਸੀਂ ਮੰਨਣਾ ਨਾ ਸੱਚ ਹੋ ਲੋਕਾਂ ਨੇ ਸੱਚੀ ਗੱਪ ਸਮਝੀ ਹੋ ਕੈਸਟ ਵੀ ਤੇ ਗਾਣਾ ਜੀ ਚਲੋ ਯੂਟਿਊਬ ਤੇ ਪਿਆ ਹਾਂਜੀ ਕੀ ਵਿਚਾਰ ਨੇ ਜੀ ਸਿੱਧੂ ਸਾਹਿਬ ਬਾਰੇ ਸਿੱਧੂ ਸਾਹਿਬ ਜੀ ਠੀਕ ਹੈ ਜੀ ਬੜੀ ਜਿੱਦੋ ਜਹਿਦ ਬਾਹਰ ਬਣ ਗਿਆ ਬਾਕੀ ਮੇਰੇ ਫਾਦਰ ਸਾਹਿਬ ਵਾਂਗ ਉਹਨੇ ਫਾਦਰ ਸਾਹਿਬ ਨੇ ਜਿਲ੍ਹਾ ਕਰਿਆ ਕੀਤੀਆਂ ਹੋਈਆਂ ਬੜੀ ਕੁਰਬਾਨੀ ਕੀਤੀ ਉਹਨੇ ਕੁਰਬਾਨੀ ਹੈ ਅੱਛਾ ਜੀ ਚਾਹੀਦੀ ਹੈ ਲੋਕੀ ਜੇ ਹੁਣ ਘਰੇ ਨਾ ਇੱਕ ਫੋਟੋ ਵੀ ਇੱਕ ਜਗ੍ਹਾ ਲੱਗੀ ਰਹੇ ਉਹ ਵੀ ਕਈ ਵਾਰੀ ਹੋਰ ਤਰ੍ਹਾਂ ਲੱਗਣ ਲੱਗ ਪੈਂਦੀ ਆ ਬੰਦਾ ਜਾ ਕੇ ਪਾਸੇ ਲਾਉਂਦਾ ਤੇ ਫਿਰ ਹੋਰ ਕੰਨ ਤੇ ਲਾਉਂਦਾ ਫਿਰ ਸੂਟ ਆਉਂਦੀ ਆ ਚਲੋ ਮਿਹਰਬਾਨੀ ਤੁਹਾਡੀ ਬਹੁਤ ਜੀ ਓਕੇ ਜੀ ਬਹੁਤ ਬਹੁਤ ਸ਼ੁਕਰੀਆ ਜੀ ਧੰਨਵਾਦ ਜੀ ਜੀ ਸਤਿ ਸ਼੍ਰੀ ਅਕਾਲ ਜੀ ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ ਹਾਂਜੀ ਸਰਦਾਰ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਜੀ ਸਤਿ ਸ਼੍ਰੀ ਅਕਾਲ ਠੀਕ ਠਾਕ ਹੋ ਬਹੁਤ ਫਸਟ ਕਲਾਸ ਹਾਂਜੀ ਤੁਸੀਂ ਸਾਰੇ ਠੀਕ ਹੋ ਹਾਂਜੀ ਵਧੀਆ ਅੱਜ ਮੈਂ ਵੀਡੀਓ ਇੱਕ ਦੇਖ ਰਿਹਾ ਸੀ ਉਹ ਬਿਆਨ ਉਹਨਾਂ ਨੂੰ ਟਰੂਡੋ ਸਾਹਿਬ ਨੂੰ ਵੀ ਕੁਐਸਚਨ ਕੀਤਾ ਉਹਦੇ ਬਾਰੇ ਬੇਅੰਤ ਕੌਰ ਬਾਰੇ ਉਹਨਾਂ ਨੇ ਕਿਸੇ ਨੇ
ਹਾਂ ਜੀ, ਉੱਥੋਂ ਜਿਹੜੀ ਹੈਗੀ ਆ ਨਾ ਆਪਣੀ ਮਨੁੱਖੀ ਅਧਿਕਾਰਾਂ ਦੀ ਜਿਹੜੀ ਮਨੀਸ਼ਾ ਗੁਲਾਟੀ, ਮਨੀਸ਼ਾ ਗੁਲਾਟੀ, ਹਾਂਜੀ, ਉਹਨੇ ਪਹਿਲਾਂ ਤਾਂ ਮੁਬਾਰਕਾਂ ਦਿੱਤੀਆਂ ਨੇ ਵੀ COVID-19 ਨੂੰ ਤੁਸੀਂ ਕਿਸ ਤਰ੍ਹਾਂ ਕੰਟਰੋਲ ਕੀਤਾ, ਫਿਰ ਉਹਨੇ ਇਸ ਗੱਲ ਦਾ ਜ਼ਿਕਰ ਕੀਤਾ ਵੀ ਜਿਹੜੇ ਕੈਨੇਡਾ ਦੇ ਵਿੱਚ ਮੁੰਡੇ ਕੁੜੀਆਂ ਆਉਂਦੇ ਨੇ ਜੀ, ਬਈ ਇਹਨਾਂ ਦੇ ਲਈ ਕੋਈ ਖਾਸ ਕਾਨੂੰਨ ਬਣਾਉਣੇ ਚਾਹੀਦੇ ਆ ਵੀ ਇੱਥੇ ਆ ਕੇ ਜੋ ਠੱਗੀਆਂ ਕਰਦੇ ਆ, ਕੁੜੀਆਂ ਵੀ ਕਰਦੀਆਂ ਨੇ ਮੁੰਡੇ ਵੀ ਕਰਦੇ ਨੇ, ਉਹਨਾਂ ਦੇ ਲਈ ਕੋਈ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ। ਔਰ ਮੈਨੂੰ ਪੂਰਾ ਯਕੀਨ ਆ ਕਿ ਸਾਡੇ ਕੈਨੇਡਾ ਦੀ ਜਿਹੜਾ ਇਮੀਗ੍ਰੇਸ਼ਨ ਡਿਪਾਰਟਮੈਂਟ ਆ ਜ਼ਰੂਰ ਇਸ ਕਾਨੂੰਨ ਦਾ ਪਾਉਂਦਾ ਲਏਗਾ ਜੀ। ਇਹ ਇੰਡੀਆ ਨੂੰ ਤਾਂ ਹੁੰਦਾ ਨਹੀਂ ਵੀ ਉੱਥੇ ਲੋਕੀ ਮੁਜ਼ਾਹਰੇ ਕਰੀ ਜਾਣ ਤਾਂ ਕਿਸੇ ਨੇ ਸੁਣਨੀ ਹੈਗੀ ਨਾ ਜੀ ਨਾ। ਦੂਜੀ ਤੁਸੀਂ ਸਰ, ਹਾਂ ਦੂਜੀ ਮੈਂ ਇੱਕ ਤੁਹਾਡੀ ਨਾਲ ਰਿਲੇਟਡ ਗੱਲ ਕਰਨੀ ਚਾਹੁੰਦਾ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਇਹ ਦੂਜੀ ਦੇਖੋ, ਉਹਨੇ ਮਨੀਸ਼ਾ ਗੁਲਾਟੀ ਇੰਨਾ ਵਧੀਆ ਕੰਮ ਕਰ ਰਹੀ ਪੰਜਾਬ ਦੇ ਵਿੱਚ ਵੀ, ਉੱਥੇ ਇੰਡੀਆ ਦੇ ਵਿੱਚ ਵੀ, ਅਤੇ ਉਹ ਲੋਕ ਉਹਦੇ ਵੀ ਦੁਆਲੇ ਹੋਏ ਨੇ, ਉਹਨੂੰ ਬੁਰਾ ਭਲਾ ਕਹਿਣ ਲੱਗੇ ਨਹੀਂ ਦੇਖ ਰਹੇ, ਸੋਸ਼ਲ ਮੀਡੀਆ 'ਤੇ ਵੀ ਦੱਸੋ ਹੱਦ ਹੈ ਵੀ ਕੋਈ ਬੰਦਾ ਕੰਮ ਚੰਗਾ ਹੀ ਕੰਮ ਕਰ ਰਿਹਾ। ਇੱਕ ਤਾਂ ਜਿਹੜਾ ਸਾਡਾ ਸਮਾਜ ਆ ਨਾ, ਇਹਨੇ ਕਦੇ ਵੀ ਸ਼ੁਰੂ ਤੋਂ ਹੀ, ਚਾਹੇ ਅਸੀਂ ਕਹਿੰਦੇ ਹਾਂ ਵੀ ਬਾਬੇ ਨਾਨਕ ਨੇ ਆਹ ਕਿਹਾ ਔਰਤਾਂ ਲਈ, ਆਹ ਕਿਹਾ ਬੀਬੀਆਂ ਲਈ, ਪਰ ਅਸੀਂ ਕੀ ਮੈਂ ਸਾਡੀਆਂ ਭੈਣਾਂ ਨੂੰ ਬਰਾਬਰ ਦੇ ਹੱਕ ਦਿੱਤੇ ਨੇ? ਮੈਂ ਨਹੀਂ ਮੰਨਦਾ ਵੀ ਨਹੀਂ ਦਿੱਤੇ ਜੀ, ਨਹੀਂ ਤੇ ਘਰਾਂ ਦੇ ਵਿੱਚ ਵੀ ਨਹੀਂ ਦਿੱਤੇ। ਇਹਨਾਂ ਦੇਸ਼ਾਂ ਦੇ ਵਿੱਚ ਸਾਡੀਆਂ ਭੈਣਾਂ ਦੀ ਜ਼ਿੰਦਗੀ ਕਿੰਨੀ ਮੁਸ਼ਕਲ ਆ, ਬੱਚੇ ਪੈਦਾ ਕਰਦੀਆਂ ਨੇ, ਬੱਚਿਆਂ ਨੂੰ ਸੰਭਾਲਦੀਆਂ ਨੇ, ਸਾਰੇ ਘਰ ਨੂੰ ਦੇਖਭਾਲ ਕਰਦੀਆਂ ਨੇ, ਸਫਾਈ ਕਰਦੀਆਂ ਨੇ, ਭਾਂਡੇ ਧੋਂਦੀਆਂ ਨੇ, ਰੋਟੀ ਬਣਾਉਂਦੀਆਂ ਨੇ, ਤੇ ਆਦਮੀ ਲੋਕ ਬਹੁਤੇ ਤਾਂ ਉਹਨਾਂ ਦਾ ਸਾਥ ਹੀ ਨਹੀਂ ਦਿੰਦੇ। ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਇਹ ਨਹੀਂ, ਮੈਂ ਉਹਦੀ ਗੱਲ ਕਰਦਾ ਮਨੀਸ਼ਾ ਗੁਲਾਟੀ ਦੀ, ਉਹ ਤਾਂ ਦੇਖੋ ਜੀ ਐਡਾ ਵੱਡਾ ਕੰਮ ਕਰ ਰਹੀ ਅਤੇ ਲੋਕ ਉਹਦੇ ਵੀ ਦੁਆਲੇ ਹੋਏ ਆ, ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ ਬੁਰਾ ਭਲਾ। ਚਲੋ ਆਪਾਂ ਉੱਧਰਲੇ ਪਾਸੇ ਨਹੀਂ ਜਾਂਦੇ, ਤੇ ਹਾਂਜੀ ਕੀ ਵਿਚਾਰ ਨੇ ਜੀ, ਕੁਛ ਅੱਜ ਵਿਚਾਰ ਖਾਸ ਸਾਂਝੇ ਕਰਨੇ? ਪਹਿਲਾਂ ਮੈਂ ਦੱਸੂ, ਤੁਸੀਂ ਵੀ ਸ਼ੁੱਕਰਵਾਰ ਨੂੰ ਗੱਲ ਕੀਤੀ ਸੀ ਨਾ ਦਰਖਤਾਂ ਦੀ, ਹਾਂਜੀ ਹਾਂਜੀ, ਇਹ ਮੈਂ ਇੱਕੋ ਲਾਈਨ ਦੇ ਵਿੱਚ ਗੱਲ ਕਰੂੰਗਾ ਦਰਖਤਾਂ ਦੀ। ਕੋਈ ਨਹੀਂ, ਹਾਂਜੀ, ਆਪਣੇ ਪੰਜਾਬ ਦੇ ਵਿੱਚ ਪੰਜਾਬ ਦੀ ਜਿਹੜਾ ਸਾਈਜ਼ ਆ ਉਹਦੇ ਮੁਤਾਬਕ 13% ਜੰਗਲ ਹੋਣਾ ਚਾਹੀਦਾ, ਜਦਕਿ ਸਿਰਫ 3% ਆ ਉੱਥੇ। ਹਾਂਜੀ, ਤੇ ਯੂਪੀ ਦੇ ਵਿੱਚ ਹੈਗਾ 45%, ਉਹਨਾਂ ਦੇ ਉਹ ਠੀਕ ਆ। ਹੁਣ ਮੈਂ ਗੱਲ ਕਰਨੀ ਚਾਹੁੰਦਾ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੀ, ਬਾਅਦ ਦੇ ਵਿੱਚ ਮੈਂ ਜਿਹਨੂੰ ਮੈਂ ਬਹੁਤ ਪਸੰਦ ਕਰਦਾ ਸੀ ਸਿੰਗਰ ਪਰਮਿੰਦਰ ਸੰਧੂ ਉਹਦੀ ਗੱਲ ਕਰੂੰਗਾ। ਜੀ ਜੀ ਜ਼ਰੂਰ। ਤੇ ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣ ਗਿਆ, ਉਹਨਾਂ ਨੂੰ ਮੁਬਾਰਕਾਂ ਜੀ, ਪਰ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਜਿਹਨਾਂ ਨੂੰ ਸਜ਼ਾਵਾਂ ਦੇਣੀਆਂ ਨੇ, ਉਹ ਸਜ਼ਾਵਾਂ ਦਵਾਵੇ। ਹਾਂਜੀ, ਵੇਟ ਕਰਨੀ ਪਈ ਇਹਨਾਂ ਦੀ। ਹੁਣ ਦੇਖੋ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ, ਚੁੱਪ ਚੁੱਪ ਬੜੀ ਖਤਰਨਾਕ ਹੁੰਦੀ ਆ, ਚੁੱਪ ਪਿੱਛੇ ਪਤਾ ਨਹੀਂ ਕੀ ਹੈ, ਤੇ ਉਹ ਚੁੱਪ ਚ ਬੀਤਾ ਬੈਠਾ। ਤੇ ਹੁਣ ਨਵਜੋਤ ਸਿੰਘ ਸਿੱਧੂ ਆਪਣੇ ਭੈਣ ਜੀ ਪਹਿਲਾਂ ਗੱਲ ਕਰ ਗਏ ਨੇ ਇਮਰਾਨ ਖਾਨ, ਇਮਰਾਨ ਖਾਨ ਦੇ ਤੇ ਇਹਦੇ ਵਿੱਚ ਫਰਕ ਆ, ਇਮਰਾਨ ਖਾਨ ਖੁਦ ਪ੍ਰਧਾਨ ਮੰਤਰੀ ਆ, ਪ੍ਰਾਈਮ ਮਿਨਿਸਟਰ ਜੀ ਜੀ, ਆਪ ਡਿਸੀਜਨ ਮੇਕਰ ਆ। ਇੱਥੇ ਨਵਜੋਤ ਸਿੰਘ ਸਿੱਧੂ ਦੇ ਸਿਰ ਦੇ ਉੱਤੇ ਕਾਂਗਰਸ ਹਾਈ ਕਮਾਂਡ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਬੈਠੇ ਨੇ, ਫਿਰ ਪਾਰਟੀ ਦੇ ਆਪਣੇ ਵੀ ਰੂਲ ਹੁੰਦੇ ਨੇ, ਪਰ ਮੈਨੂੰ ਪੂਰੀ ਉਮੀਦ ਆ ਕਿ ਨਵਜੋਤ ਸਿੰਘ ਸਿੱਧੂ ਦੇ ਵਿੱਚ ਗੱਠ ਹਨ, ਉਹ ਜ਼ਰੂਰ ਡਟੂਗਾ, ਚਾਹੇ ਜਿੰਨਾ ਮਰਜ਼ੀ ਕੈਪਟਨ ਦੇ ਨਾਲ ਉਹਨੂੰ ਲੜਨਾ ਵੀ ਪਵੇ, ਭਿੜਨਾ ਵੀ ਪਵੇ, ਉਹਦੇ ਆਪਣੇ ਅਸੂਲ ਨੇ। ਇਹ ਦੇਖੋ ਮੈਂ ਤੁਹਾਨੂੰ ਦੱਸਾਂ, 1947 ਤੋਂ ਬਾਅਦ ਇਹ ਬੜੀ ਹੈਰਾਨੀ ਦੀ ਗੱਲ ਆ, ਮੈਂ ਸੋਚਿਆ ਕਿ ਦੋਨੋਂ ਜਿਹੜੇ ਕਾਂਗਰਸ ਦੇ ਅੱਜ ਹੈਡ ਨੇ ਉਹ ਪਟਿਆਲੇ ਸ਼ਹਿਰ ਦੇ, ਹਾਂਜੀ ਪੰਜਾਬ ਦੇ, ਹਾਂਜੀ ਪਟਿਆਲੇ ਸ਼ਹਿਰ ਦੇ, ਤੇ ਕਦੇ ਨੀ ਹੋਇਆ ਪਹਿਲਾਂ। ਪਹਿਲਾਂ ਆਮ ਤੌਰ ਤੇ ਪਿੰਡਾਂ ਵਿੱਚੋਂ ਅਲੱਗ ਅਲੱਗ ਪਿੰਡਾਂ ਚੋਂ ਆਉਂਦੇ ਰਹੇ ਨੇ, ਹਾਂਜੀ, ਤੇ ਦੋਨੋਂ ਪਟਿਆਲੇ। ਪੰਜਾਬ ਚੋਂ ਦਖਲ ਅੰਦਾਜ਼ੀ ਕਿਸੇ ਨਾ ਕਿਸੇ ਤਰੀਕੇ ਬੰਦ ਕਰੇਗੀ, ਉਹਨੂੰ ਕੈਪਟਨ ਨੂੰ ਕੋਈ ਵੱਡਾ ਅਹੁਦਾ ਸੈਂਟਰ ਚ ਦੇ ਦੇਗੀ। ਕੈਪਟਨ ਤੋਂ ਦੇਖੋ ਜੀ ਹੁਣ ਤੋਰੋ ਤੋਂ ਨਹੀਂ ਹੁੰਦਾ, ਗੱਲ ਉਹਨੂੰ ਨੀ ਕਰਨੀ ਆਉਂਦੀ, ਭੱਜਾ ਫਿਰਦਾ ਹੈ ਤੇ ਸੁੱਖ ਨਾਲ, ਪਤਾ ਨੀ ਇਲੈਕਸ਼ਨ ਕਿਵੇਂ ਲੜੂਗਾ ਹੈ। ਤੂੰ ਬਾਈ ਦਸ ਹੁਣ ਤੂੰ ਰਾਮ ਰਾਮ ਕਰ, ਪਰ ਕਿਥੋਂ ਰਾਮ ਰਾਮ ਕਰਨ ਵਾਲੇ ਜੀ, ਪਹਾੜਾਂ ਚ ਵੱਡਾ ਬਾਦਲ ਬੜਕਾ ਮਾਰਦਾ ਫਿਰਦਾ। ਹਾਂਜੀ ਹਾਂਜੀ, ਹੁਣ ਰਾਮ ਨਾਲ ਪਹਾੜਾਂ ਚ ਬੈਠੋ ਜਾਂ ਪਾਕਿਸਤਾਨ ਕੋਲ ਲਾਇਆ ਕਰੋ, ਹੋਰ ਹੁਣ ਕੀ ਕਰਨਾ। ਚਲੋ ਆਪਾਂ ਨੂੰ ਟਾਈਮ ਥੋੜਾ ਜੀ, ਹਾਂਜੀ ਕੀ ਕਹਿਣਾ ਚਾਹੁੰਦੇ? ਪਰਮਿੰਦਰ ਸੰਧੂ, ਪਰਮਿੰਦਰ ਸੰਧੂ ਇੱਕ ਇਹ ਜੀ ਮਹਾਨ ਗਾਇਕਾ ਸੀ ਜੀ,
ਜਿਹੜੀ ਆਪਣੇ ਬਲਬੂਤੇ ਤੇ ਇੱਕ ਗਾਇਕ ਕਲਾਕਾਰ ਬਣੀ ਸੀ। ਹਾਂਜੀ, ਡਿਊਟ ਤੋਂ ਬਾਅਦ ਅਗਰ ਕਾਮਯਾਬ ਹੋਈ ਹੈ, ਇਹ ਪਹਿਲੀ ਇਹ ਕਾਮਯਾਬ ਹੋਈ ਹੈ ਡਿਊਟਾਂ ਤੋਂ ਬਾਅਦ। ਹਾਂਜੀ, ਬਹੁਤ ਸੋਹਣੀ ਸੀ, ਬਹੁਤ ਖੂਬਸੂਰਤ ਸੀ। ਸਾਡੇ ਇੱਥੇ ਕੈਨੇਡਾ ਆਈ ਇੱਕ ਵਾਰੀ ਕਿਸੇ ਬੰਦੇ ਨੇ, ਬਾਕੀ ਤਾਂ ਸਭ ਚੰਗੀਆਂ ਕਾਲ ਕਰਦੇ ਸੀ। ਮੈਂ ਵੀ ਕਾਲ ਕੀਤੀ ਸੀ, ਮੈਂ ਵੀ ਵਧਾਈਆਂ ਦਿੱਤੀਆਂ ਸੀ ਕੈਨੇਡਾ ਆਉਣ ਦੀਆਂ। ਇੱਕ ਬੰਦੇ ਨੇ ਇਹੋ ਜਿਹੀ ਕਾਲ ਕੀਤੀ ਜਿਹਦਾ ਸਾਰਿਆਂ, ਉਸ ਕਾਲ ਨੇ ਸਾਰਿਆਂ ਦਾ ਮੂਡ ਖਰਾਬ ਕਰਤਾ ਜੀ। ਉਹ ਕਹਿੰਦਾ ਜੱਟਾਂ ਦੀ ਕੁੜੀ ਨੂੰ ਗਾਉਣਾ ਨੀ ਚਾਹੀਦਾ, ਤੁਸੀਂ ਕਿਉਂ ਗਾਉਣ ਲੱਗੇ ਹੋ? ਉਹਦਾ ਦਾਦਾ ਵੀ ਕਹਿੰਦਾ, ਉਹ ਕਹਿੰਦੀ ਹੁਣ ਤੂੰ ਫੋਨ ਨਾ ਬੰਦ ਕਰੀ, ਮੇਰੇ ਕੋਲੋਂ ਗੱਲਾਂ ਸੁਣ ਲਾ। ਕਹਿੰਦੀ ਜਗਮੋਹਨ ਕੌਰ ਜੱਟਾਂ ਦੀ ਕੁੜੀ ਨੀ, ਤੇ ਤੁਸੀਂ ਜੱਟਾਂ ਦੇ ਮੁੰਡੇ ਨੀ ਗਾਉਂਦੇ? ਦੱਸੋ, ਚਲੋ ਜੀ ਧੀਰ ਸਾਹਿਬ। ਪਰ ਕਹਿੰਦਾ ਕੁੜੀਆਂ ਕਿਉਂ ਨੀ ਗਾ ਸਕਦੀਆਂ? ਉਹਦੀ ਆਵਾਜ਼ ਬਹੁਤ ਸ਼ਾਨਦਾਰ ਸੀ ਜੀ। ਤੁਹਾਡਾ ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਨਾਲ ਨਾਲ ਬ੍ਰੇਕ ਦਾ ਸਮਾਂ ਹੋ ਗਿਆ, ਬ੍ਰੇਕ ਤੋਂ ਬਾਅਦ ਕੋਸ਼ਿਸ਼ ਕਰਾਂਗੇ। ਮੈਂ ਗੀਤ ਸਿੰਘ ਦੋ ਤਿੰਨ ਹੋਰ ਕੱਢੇ ਹੋਏ ਸੀ, ਪਰਮਿੰਦਰ ਸੰਧੂ ਦੇ ਮਿਰਜ਼ਾ ਸੀ, ਇੱਕ ਜਸਵੰਤ ਸੰਧੀਲੇ ਨਾਲ ਡਿਊਟ ਕਰਨਾ ਬੜਾ ਵਧੀਆ ਸੀਗਾ, ਅਤੇ ਉਹ ਕੱਢੇ ਹੋਏ ਕਾਫੀ ਗੀਤ। ਜੇ ਦੇਖਾਂਗੇ ਹੁਣ ਬ੍ਰੇਕ ਤੋਂ ਬਾਅਦ ਸਮਾਂ ਲੱਗਿਆ ਤਾਂ ਇੱਕ ਅੱਧਾ ਗੀਤ ਜ਼ਰੂਰ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਬ੍ਰੇਕ ਲੈਂਦੇ ਦੇਖਦੇ ਰਹੋ। ਜਸ ਕੋਈ ਵੀ ਗੱਲਬਾਤ ਕਰਨੀ ਚਾਹੁੰਦੇ ਹੋ ਤਾਂ ਈਮੇਲ ਕਰ ਸਕਦੇ ਹੋ, ਖਾਸ ਤੌਰ 'ਤੇ 24 ਜੁਲਾਈ ਦਿਨ ਸ਼ਨੀਵਾਰ ਨੂੰ ਜਿਹੜਾ ਹੈਗਾ ਇੱਥੇ ਸਟੂਡੀਓ ਕੈਲੀਫੋਰਨੀਆ ਦੇ ਵਿੱਚ ਮਿਸ ਐਂਡ ਮਿਸਿਜ਼ ਪੰਜਾਬਣ USA, ਇਹਦਾ ਵੈਸੇ ਮੀਟ ਐਂਡ ਗ੍ਰੀਟ ਕਹਿ ਲਓ ਚਾਹੇ ਆਡੀਸ਼ਨ ਕਹਿ ਲਓ। ਸੋ ਸਾਰੇ ਆ ਸਕਦੇ ਨੇ, ਪਰ ਜਿਨ੍ਹਾਂ ਨੇ ਪਾਰਟੀਸਪੇਟ ਵਿੱਚ ਕਰਨਾ ਹੈਗਾ ਪਾਰਟੀਸਪੇਸ਼ਨ, ਉਹਨਾਂ ਨੂੰ ਆਪਣਾ ਤਿਆਰੀ ਕਰਕੇ ਆਉਣਾ ਪਏਗਾ। ਥੋੜ੍ਹਾ ਬਹੁਤ ਕੋਈ ਆਈਟਮ ਵਗੈਰਾ, ਗਾਣਾ ਗਾਉਣਾ ਜਾਂ ਕੋਈ ਸਵਾਲਾਂ ਦੇ ਜਵਾਬ ਵੀ ਥੋੜ੍ਹੇ ਬਹੁਤ ਤਿਆਰ ਕਰਕੇ ਆਉਣੇ ਪੈਣਗੇ। ਅਤੇ ਬਾਕੀ ਸਾਰੇ ਆ ਸਕਦੇ ਹੋ 24 ਜੁਲਾਈ ਦਿਨ ਸ਼ਨੀਵਾਰ ਨੂੰ 12 ਵਜੇ ਤੋਂ ਲੈ ਕੇ ਸ਼ਾਮ ਤੱਕ ਅਸੀਂ ਇੱਥੇ ਹੋਵਾਂਗੇ। ਕਿੰਮੀ ਵਰਮਾ ਜੀ ਆਉਣਗੇ, ਉਹ ਇੱਥੇ ਉਹ ਕੁੜੀਆਂ ਨਾਲ ਗੱਲਬਾਤ, ਲੇਡੀਜ਼ ਨਾਲ ਸਾਰਿਆਂ ਨਾਲ ਗੱਲਬਾਤ ਕਰਨਗੇ। ਅਤੇ ਮਿਸਿਜ ਪੰਜਾਬਣ ਦੀ ਕੋਈ ਏਜ ਦੀ ਲਿਮਿਟ ਨਹੀਂ ਹੈ, ਕੋਈ ਭਾਰ ਦੀ ਲਿਮਿਟ ਨਹੀਂ ਹੈ, ਕੋਈ ਕੁਛ ਨਹੀਂ ਹੈਗਾ, ਕੋਈ ਵੀ ਭਾਗ ਲੈ ਸਕਦਾ। ਅਤੇ ਦੂਜਾ, ਟਾਈਮ ਵਾਲਾ ਕਿਸੇ ਦਾ ਵੇਸਟ ਨਹੀਂ ਹੋਣਾ ਇੱਥੇ, ਕਿਉਂਕਿ ਸਾਰਾ ਕੁਛ ਅੱਜ ਕੱਲ੍ਹ ਵੀਡੀਓ ਦੇ ਉੱਪਰ ਹੀ ਸਾਰਾ ਕੁਛ ਹੁੰਦਾ, ਰਹਿਸਲਾਂ ਵਗੈਰਾ। ਪਰ 15 ਅਤੇ 16 ਅਕਤੂਬਰ ਦਾ ਟਾਈਮ ਜ਼ਰੂਰ ਕੱਢਣਾ ਪਏਗਾ। 15 ਅਕਤੂਬਰ ਨੂੰ ਸਟੇਜ ਰਹਿਸਲ ਹੈ ਅਤੇ 16 ਅਕਤੂਬਰ ਨੂੰ ਫਾਈਨਲ ਹੈਗਾ। ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ। ਸਭ ਦਾ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।